नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। अमृतसर में हत्या, बेअदबी, लूटपाट के अलग अलग मामलों में पुलिस ने मुस्तैदी दिखाते हुए 24 घंटों के भीतर आरोपियों को किया काबू। एक अन्य मामले में अज्ञात लोगों के खिलाफ मामला किया दर्ज। तरनतारन पुलिस ने 10 लाख रुपयों की फिरौती मांगने वाली एक व्यक्ति और लूटपाट करने वाली गिरोह की 2 सदस्यों को किया गिरफ्तार। एक पिस्तौल, कारतूस और चोरी की एक मोटरसाइकिल की बरामद। फगवाड़ा के मोहल्ला प्रेमपुरा में पुलिस नाकाबंदी के दौरान एक नौजवान पुलिस के साथ उलझा। पुलिस ने नौजवान पर मामला दर्ज कर उसके पास से एक कार, एक पिस्तौल, 6 जिंदा कारतूस और एक मैगजीन की बरामद। और अब हलचल विस्तार से। अमृतसर में लूटपाट, हत्या और बेअदबी के बढ़ते मामलों ने पुलिस को सवालों के घेरे में खड़ा कर दिया था, जिसके बाद इन घटनाओं को अंजाम देने वाले आरोपियों पर लगाम कसने के लिए पुलिस लगातार सख्ती दिखा रही थी। जिसके चलते पुलिस ने एक प्रेस वार्ता कर बताया कि गत दिवस अमृतसर की अचनाला रोड और जुझार एवेन्यू में दिन दिहाड़े एक महिला की हत्या का मामला सामने आया था। उस मामले पर पुलिस ने कार्रवाई करते हुए एक व्यक्ति को काबू किया है। वहीं पुलिस ने बताया कि ये शख्स पिछले कई वर्षों से मृतक महिला के घर आता जाता था। फिलहाल पुलिस ने शैली अरोड़ा की हत्या के मामले में विकी नामक युवक को गिरफ्तार किया है। वहीं पुलिस अभी भी हत्या के पीछे के मकसद को लेकर जांच में जुटी हुई है। इसके साथ ही पुलिस ने जानकारी देते हुए बताया कि फतेहगढ़ चूड़िया रोड पर स्थित सेंट पैंटिंग चर्च में बेअदबी का मामला सामने आया था। उस मामले में भी पुलिस ने कार्रवाई करते हुए हसनीत कौर नामक महिला को गिरफ्तार किया है। इसके साथ ही बात करते हुए पुलिस ने बताया कि दबुर्जी में एक NRI नौजवान के घर कुछ अज्ञात लोगों ने हमला कर दिया, जिसमें वह बुरी तरह से घायल हुआ था। उस मामले में जानकारी देते हुए पुलिस कमिश्नर ने बताया कि घायल युवक की 2 शादियाँ हुई थी और पहली शादी में उसकी पत्नी की मौत हो गई थी और घायल नौजवान के परिवार वालों को संदेह था कि उसकी पहली पत्नी के परिवार वालों ने ही उस पर हमला करवाया है, जिसके चलते पुलिस ने घायल NRI नौजवान के पहले ससुराल वालों के 5 लोगों पर बाई नेम और कुछ अज्ञात लोगों के खिलाफ मामला दर्ज कर आगे की कार्रवाई शुरू कर दी है। अमृतसर से हलचल के लिए सुनील खोसला की रिपोर्ट। कल थाना कंटोनमेंट के विच एक लेडी का मर्डर होया सी। उस मर्डर की इन्वेस्टिगेशन साढ़े DSP छियाटा, SHO कंटोनमेंट, ADCP अभिमन्यू जी, तो CIA तो होर सारे ने रल के वो 9:30-10 बजे की वारदात सी। तो पुलिस ने उन्हें 24 घंटे के विच उन्हें ट्रेस कर लिया। ये ब्लाइंड मर्डर सी। पुलिस ने अपने टैक्निकल साधना राही, बाकी होर इन्वेस्टिगेशन रिसोर्स राही ये करके अज इस व्यक्ति को हुशियारपुर तो गिरफ़्तार किया। ये व्यक्ति उस लेडी के घर जिहदा मर्डर होया सैनिटरी का काम करता सी, ते उहदे घर आम आउण जाण सी। हुण उस तों बाद इस व्यक्ति के खिलाफ एक मुकदमा दर्ज सी, जिहदे विच इह कपूरथला जेल दे विच बंद सी। उह चोरी का मुकदमा सी। 5 अगस्त नूं उत्थों बेल आउट होकर आया सी। उस बेल आउट आउण तों बाद इहने कल उस ताक दे विच वी जदों उहदा हसबैंड ते उहदी बेटी आ उहनूं बाहर जाणगे उहदे घरे ने एंटर किया, क्योंकि वह पहले ही इन्हों जानती सी। उन्हें यदा दरवाज़ा खोल दिता,
ਅਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ 'ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਇਸ ਬਲਾਇੰਡ ਮਰਡਰ ਨੂੰ ਸੁਲਝਾ ਕੇ ਅਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮੋਰਨਿੰਗ ਉਸ ਅਕਿਊਜ਼ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ ਉਹ ਇਨਵੈਸਟੀਗੇਸ਼ਨ ਜਾਰੀ ਆ ਅਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ। ਇਹ ਵਾਕਫਕਾਰ ਸੀ, ਵਾਕਫਕਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ ਇਟ ਇਜ਼ ਯੈਟ ਟੂ ਬੀ ਕਲੀਅਰਡ, ਇਹ ਕਨਫਰਮ ਨਹੀਂ। ਹੋ ਸਕਦਾ ਇਹਨੇ ਉਸ 'ਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ। ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ। ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ 3-4 ਲੇਡੀਜ਼ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਆ, ਕੋਈ ਚੰਡੀਗੜ੍ਹ ਆ ਕੋਈ ਇੱਥੇ ਆ, ਸੋ ਇਹਦਾ ਜਿਹੜਾ ਕਰੈਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ। ਇਹਨੇ ਹੁਣ ਇਹ ਮਰਡਰ ਕਿਸ ਮਕਸਦ ਨਾਲ ਕੀਤਾ ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕਰੀਟ ਡਿਟੇਲ ਦੇ ਸਕਦੇ। ਉਹ 7-8 ਸਾਲ ਤੋਂ ਇਹਨਾਂ ਦਾ ਵਾਕਫਕਾਰ ਸੀਗਾ। 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੈਂਡ ਆਪਣੀ ਬੇਟੀ ਨੂੰ ਹੋਸਪਿਟਲ ਆਪਣੇ ਸਕੂਲ ਛੱਡਣ ਜਾਇਆ ਸੀ ਉਦੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰ ਨੂੰ ਦੇਖ ਰਿਹਾ ਸੀਗਾ। ਉਹ ਜਦੋਂ ਬਾਹਰ ਨਿਕਲਿਆ ਇਹ ਗਲੀ ਤੋਂ ਅੱਗੇ ਨਿਕਲ ਗਿਆ। ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾਕ ਕੇ ਦਰਵਾਜ਼ਾ ਖੜਕਾਇਆ, ਉਹਨੇ ਇਹਨੂੰ ਪੁਰਾਣੀ ਵਾਕਫੀਅਤ ਹੋਣ ਦੇ ਨਾਂ 'ਤੇ ਦਰਵਾਜ਼ਾ ਖੋਲ੍ਹਿਆ ਅਤੇ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਣੇ ਰਾਜਾ ਸੰਸੀ ਅੰਮ੍ਰਿਤਸਰ ਹੈਂਜੀ। ਇਹਦਾ ਨਾਮ ਵਿੱਕੀ ਹੈ, ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸੰਸੀ, ਅੰਮ੍ਰਿਤਸਰ ਦਿਹਾਤੀ ਦੇ ਵਿੱਚ ਪੈਂਦਾ। ਇਹ 7-8 ਪਾਸ ਆ, 28 ਸਾਲ ਦੀ ਉਮਰ ਆ ਅਤੇ ਸੈਂਟਰੀ ਦਾ ਕੰਮ ਕਰਦਾ। ਅਸੀਂ ਜੀ ਕੱਲ੍ਹ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮੋਰਨਿੰਗ ਲੈ ਕੇ ਆਏ ਹਾਂ, ਸਾਰੀਆਂ ਡਿਟੇਲਸ ਅਸੀਂ ਵਰਕਆਊਟ ਕਰਨੀਆਂ। ਹੁਸ਼ਿਆਰਪੁਰ ਦੇ ਨਾਨਕੇ ਸੀ, ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ, ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ। ਪਹੁੰਚ ਕੇ ਉਸ ਹਿਸਾਬ ਨਾਲ ਅਸੀਂ ਉੱਥੋਂ ਲੈ ਕੇ ਨਹੀਂ ਐਜ ਆਫ ਨਾ ਇਹਦੇ ਦੱਸਣ 'ਤੇ ਇਹ ਆ, ਇਹ ਇਹਦੇ ਜੇਲ੍ਹ 'ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ, ਤੂੰ ਮਾੜਾ ਬੰਦਾ, ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ, ਹੋ ਸਕਦਾ ਇੱਕ ਪੋਸੀਬਿਲਟੀ ਆ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ 'ਚ ਆਵੇਂਗਾ ਜਾਂ ਇੱਥੇ ਆਵੇਂਗਾ, ਸਮਥਿੰਗ ਲਾਈਕ ਦੈਟ। ਬਟ ਇਹ ਨਥਿੰਗ ਇਜ਼ ਕੰਕਰੀਟ, ਇਹ ਵੈਰੀਫਿਕੇਸ਼ਨਾਂ ਸਾਡੀਆਂ ਜਾਰੀ ਆ, ਇਹ ਕਿਆ ਸਰਾਈਆਂ ਨੇ ਇਹਦੀ ਇੰਟੈਰੋਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਏ। ਤੁਹਾਡੀਆਂ ਗੱਲਾਂ ਠੀਕ ਆ, ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਹਾਂ ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ। ਉਹਦੇ 'ਚ ਜਿਹੜਾ ਮੁੱਖ ਦੋਸ਼ੀ ਆ ਉਹ ਗ੍ਰਿਫਤਾਰ ਹੋ ਗਿਆ, ਇੱਕ ਜਾਂ ਐਗਜੈਕਟ ਮੈਨੂੰ ਇਸ ਵੇਲੇ ਯਾਦ ਨਹੀਂ, ਇੱਕ ਜਾਂ ਦੋ ਬੰਦੇ ਪਹਿਲਾਂ ਅਰੈਸਟ ਹੋ ਗਏ ਸੀ। ਜਿਹੜਾ ਮੁੱਖ ਦੋਸ਼ੀ ਸੀਗਾ ਜਿਹਨੇ ਕਿਰਪਾਨ ਮਾਰੀ ਸੀ ਉਹ ਅਰੈਸਟ ਹੋ ਗਿਆ, ਬਾਕੀਆਂ ਦਾ ਰੋਲ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ। ਟੋਟਲ ਚਾਰ ਬੰਦੇ ਅਰੈਸਟ ਹੋ ਗਏ ਆ, ਜਿਹੜਾ ਮੇਨ ਵਿਅਕਤੀ ਆ ਉਹ ਵੀ ਅਰੈਸਟ ਹੋ ਗਿਆ। ਉਹ ਦੇਸੀ 32 ਬੋਰ ਪਿਸਤੌਲ ਸੀ,
ਤੇ ਉਹਦੇ ਨਾਲ ਉਹਨੇ ਅਟੈਕ ਕੀਤਾ। ਬੇਸਿਕਲੀ ਮਾਰਨ ਦੀ ਮਨਸ਼ਾ ਸੀ ਜਿੱਥੋਂ ਕਿ ਅੰਦਰ ਗਨ ਪੁਆਇੰਟ ਨੂੰ ਲੈ ਕੇ ਆਏ, ਬੰਦਕ ਬਣਾ ਕੇ ਅੰਦਰ ਲਿਆਂਦਾ ਉਹਨੂੰ। ਉਹਨਾਂ ਨੇ ਜੋ ਸਾਨੂੰ ਐਜ਼ ਆਫ ਨਾਓ ਸਾਨੂੰ ਨਜ਼ਰ ਆ ਰਿਹਾ, ਉਹਨਾਂ ਨੇ ਬਾਹਰ ਓਪਨ ਦੇ ਵਿੱਚ ਕ੍ਰਾਈਮ ਨੂੰ ਅੰਜਾਮ ਦੇਣ ਦੀ ਥਾਂ 'ਤੇ ਉਹਨੂੰ ਕਿਸੇ ਨਾ ਕਿਸੇ ਬਹਾਨੇ ਆਪਣਾ ਇਨਸਾਈਡ ਚਲੇ ਗਏ, ਸੋ ਦੈਟ ਬਾਹਰ ਆਸੇ ਪਾਸੇ ਲੋਕਾਂ ਦੇ ਘਰ ਨੇ, ਕੋਈ ਹੋਰ ਨੇ, ਸਾਰਾ ਦੇਖੂਗਾ, ਕੋਈ ਖੜਕਾ ਹੋਵੇਗਾ। ਉਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਮਕਸਦ ਦੇ ਨਾਲ ਜੋ ਸਾਨੂੰ ਜਾਪਦਾ, ਉਹਨੂੰ ਗੱਲਾਂ 'ਚ ਲਾ ਕੇ ਥੋੜ੍ਹਾ ਜਿਹਾ ਅੰਦਰ ਲੈ ਕੇ ਗਏ ਨੇ। ਸਾਨੂੰ ਸ਼ੱਕ ਦੇ ਆਧਾਰ 'ਤੇ ਮਿਲੀ ਸੂਚਨਾ 'ਤੇ ਉਹ 69 ਲੱਖ ਰੁਪਇਆ ਕੈਸ਼ ਜਿਹੜਾ ਰਿਕਵਰ ਹੋਇਆ, ਉਹ ਅਸੀਂ ਬੈਂਕ ਮੈਨੇਜਰਸ ਦੀ ਹੈਲਪ ਦੇ ਨਾਲ, ਉਹਨੂੰ ਪਲੱਸ ਇਨਕਮ ਟੈਕਸ ਅਧਿਕਾਰੀਆਂ ਦੀ ਹੈਲਪ ਦੇ ਨਾਲ ਉਹਨੂੰ ਕਬਜ਼ੇ 'ਚ ਲੈ ਕੇ ਉਹਦੀ ਜਿਹੜੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਸ ਇਨਵੈਸਟੀਗੇਸ਼ਨ ਦਾ ਜਿਹੜੇ ਪਾਸੇ ਵੀ ਜਿਸ ਤਰ੍ਹਾਂ ਦਾ ਉਹਦਾ ਹੋਵੇਗਾ, ਉਸ ਪਾਸੇ ਨੂੰ ਉਹਨੂੰ ਅਸੀਂ ਕਾਊਂਟ ਫਾਰ ਕਰਕੇ ਮਸਲਾ ਦਾ ਇੱਕ ਸ਼ੱਕ ਸੀ ਵੀ ਉਹਦੇ ਸ਼ਰਾਬ ਦੀਆਂ ਜਿਹੜੀਆਂ ਹੈਗੀਆਂ ਨੇ, ਕੋਈ ਬੋਟਲਸ ਹੈਗੀਆਂ ਉਸ ਗੱਡੀ ਦੇ ਵਿੱਚ ਜਾ ਰਹੀਆਂ ਨੇ। ਠੇਕੇਦਾਰਾਂ ਨੂੰ ਸ਼ੱਕ ਪਿਆ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ, ਪਰੰਤੂ ਜਦੋਂ ਉਹਨੂੰ ਰੋਕ ਕੇ ਚੈੱਕ ਕੀਤਾ ਤਾਂ ਉਹਦੇ 'ਚ ਸ਼ਰਾਬ ਨਹੀਂ ਸੀ, ਉਹਦੇ 'ਚ 69 ਲੱਖ ਰੁਪਏ ਦਾ ਕੈਸ਼ ਸੀਗਾ ਜਿਹੜਾ ਕਾਊਂਟ ਕਰਕੇ ਅਸੀਂ ਜਮ੍ਹਾਂ ਕਰਾਤਾ, ਅਤੇ ਉਹਦੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਵੇਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਥਾਣਾ ਮਜੀਠਾ ਰੋਡ ਦੇ ਵਿੱਚ ਇੱਕ ਚਰਚ ਸੀ, ਉਸ ਚਰਚ 'ਚ ਬੇਅਦਬੀ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਨੇ ਚਰਚ ਦੇ ਇੰਟੀਰੀਅਰ ਜਿਹੜੀ ਹੈਗੀ ਆ ਉਹਨਾਂ ਦਾ ਏਰੀਆ, ਉਹਦੇ ਵਿੱਚੋਂ ਉਹਨਾਂ ਦਾ 3 ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਚੋਰੀ ਕਰਕੇ ਲੈ ਗਈ ਸੀ। ਇੱਕ ਸਪਰਿੰਕਲਰ ਸੀਗਾ, ਇੱਕ ਪਾਇਸ ਸੀਗਾ, ਅਤੇ ਇੱਕ ਕਰੋਸ ਸੀਗਾ। ਇਹ ਬਹੁਤ ਉਹਨਾਂ ਦੇ ਧਾਰਮਿਕ ਚਿੰਨ੍ਹ ਨੇ ਅਤੇ ਬੜੇ ਕਮਿਟਡ ਓਨਲੀ ਜਿਹੜੇ ਬੈਪਟਾਈਜ਼ਡ ਬੰਦੇ ਆ, ਇਹ ਉਹਨਾਂ ਨੂੰ ਦੇਣ ਦੇ ਲਈ ਉੱਥੇ ਪ੍ਰਸ਼ਾਦ ਰੱਖਿਆ ਜਾਂਦਾ। ਉਹਨਾਂ ਦਾ ਉੱਥੇ ਆਮ ਬੰਦੇ ਦੀ ਐਂਟਰੀ ਨਹੀਂ ਹੁੰਦੀ, ਉਹ ਲੇਡੀ ਇੱਕ ਕੱਲ੍ਹ 9-10 ਵਜੇ ਉੱਥੇ ਐਂਟਰ ਕਰਕੇ ਉਹ ਸਾਰਾ ਕੁਝ ਉੱਥੋਂ ਇਹ ਚੋਰੀ ਕਰਕੇ ਲੈ ਗਈ ਸੀ। ਉਹ ਵੀ ਪੁਲਿਸ ਨੇ CCTV ਦੀ ਮਦਦ ਦੇ ਨਾਲ ਇੱਥੋਂ ਉਹਦੀ ਪੜਤਾਲ ਕੀਤੀ, ਅਤੇ ਉਹ ਫਤਿਹਗੜ੍ਹ ਚੂੜੀਆਂ ਉੱਥੋਂ ਉਹ ਲੇਡੀ ਨੂੰ ਜਾ ਕੇ ਅਰੈਸਟ ਕੀਤਾ, ਅਤੇ ਜਿਹੜਾ ਵੀ ਚੋਰੀ ਹੋਇਆ ਸਮਾਨ ਸੀਗਾ ਉਹ ਰਿਕਵਰ ਕੀਤਾ। ਜਿਹੜਾ ਕ੍ਰਿਸਚੀਅਨ ਭਾਈਚਾਰਾ ਬਿਸ਼ਪ ਸਾਹਿਬ ਆ ਉਹ ਵੀ ਆਏ ਸੀ, ਦੇ ਆਰ ਵੈਰੀ ਐਪਰੀਸ਼ੀਏਟਿਵ ਵੀ ਪੁਲਿਸ ਨੇ ਸਾਡਾ ਜਿਹੜਾ ਇਹ ਬੇਅਦਬੀ ਦਾ ਕੇਸ ਸੀ ਬਹੁਤ ਜਲਦੀ ਟਰੇਸ ਹੋ ਗਿਆ, ਅਤੇ ਇਸ ਤਰੀਕੇ ਨਾਲ ਜਿਹੜੀਆਂ ਉਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ ਉਹਨਾਂ ਦਾ ਕੁਛ ਹੱਦ ਤੱਕ ਆ ਜਿਹੜੀ ਉਹ ਭਰਪਾਈ ਹੋ ਗਈ ਆ। ਇਹ ਔਰਤ ਗੁਰਦਾਸਪੁਰ ਦੀ ਰਹਿਣ ਵਾਲੀ ਆ, ਇਹਦਾ ਇਹ ਓਮਾਨ ਦੇ ਵਿੱਚ ਰਹਿੰਦੀ ਸੀ, ਓਮਾਨ ਦੀ ਇਹ NRI ਉੱਥੋਂ ਦੀ ਰੈਜੀਡੈਂਟ ਬਣੀ ਹੋਈ ਆ, ਉੱਥੋਂ ਦਾ ਇਹਦਾ ਪਾਸਪੋਰਟ ਆ, ਉੱਥੋਂ ਦੀ ਆਈਡੀ ਕਾਰਡ ਆ, ਪਰ ਜ਼ਿਆਦਾ ਤੌਰ 'ਤੇ ਇਨੀਸ਼ਲੀ ਹਾਲੇ ਕੋਈ ਸਾਨੂੰ ਅਜਿਹੀ ਨਹੀਂ ਗੱਲ ਲੱਗੀ ਨੇ ਜਾਣ ਬੁੱਝ ਕੇ ਕੀਤੀ ਹੋਵੇ, ਇਨੀਸ਼ਲੀ ਇਹ ਦੇਖਣ 'ਚ ਜਾਪਦਾ ਮੋਟੇ ਤੌਰ 'ਤੇ ਵੀ ਸ਼ਾਇਦ ਇਹ ਮੈਂਟਲੀ ਡਿਸਟਰਬ ਸੀ। ਫਤਿਹਗੜ੍ਹ ਚੂੜੀਆਂ ਤੋਂ ਬੱਸ 'ਤੇ ਆਈ ਸੀ, ਬੱਸ ਤੋਂ ਹੀ ਵਾਪਸ ਗਈ ਸੀ। ਸਾਡੀ ਟੀਮ ਜਿਹਦੇ 'ਚ ਸਾਰੇ ਜਿਹੜੇ SHO ਮਜੀਠਾ, ACP ਮਨਿੰਦਰ ਸਿੰਘ ਅਤੇ ADCP ਅਭਿਮਨਿਊ ਰਾਣਾ ਜੀ, CIA ਸਟਾਫ, ਇਹਨਾਂ ਨੇ ਵੀ ਅਣਥੱਕ ਮਿਹਨਤ ਕਰਕੇ ਉਹ ਸਾਰੀ ਫੁਟੇਜ ਨੂੰ ਘੰਘੋਲਦੇ ਹੋਏ ਕੰਡਕਟਰਾਂ ਤੱਕ ਪਹੁੰਚ ਕਰਕੇ, ਕੰਡਕਟਰਾਂ ਤੋਂ ਵੀ ਪੁੱਛ ਕੇ ਵੀ ਇੱਦਾਂ ਦੀ ਕੋਈ ਲੇਡੀ ਤੁਹਾਡੀ ਬੱਸ 'ਚ ਆਈ ਆ, ਫਿਰ ਉੱਥੋਂ ਮੌਕੇ ਤੋਂ ਜਾ ਕੇ ਜਿੱਥੋਂ ਹਾਲਾਂਕਿ ਰਿਹਾਇਸ਼ੀ ਗੁਰਦਾਸਪੁਰ ਦੀ ਸੀ, ਫਰਦੀ ਫਤਿਹਗੜ੍ਹ ਚੂੜੀਆਂ ਸੀ, ਉੱਥੋਂ ਇਹ ਵੀ 24 ਘੰਟੇ ਦੇ ਵਿੱਚ ਜਿਹੜਾ ਇੱਕ ਚਰਚ ਨੂੰ ਜਿਹੜਾ ਬੇਅਦਬੀ ਦਾ ਮਸਲਾ ਸੀਗਾ ਉਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਸੋਲਵ ਕਰਕੇ ਅਤੇ ਉਹ ਇੱਕ ਕਾਮਯਾਬੀ ਹਾਸਲ ਕੀਤੀ। ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂਟਲੀ ਅਪਸੈਟ ਹੈ, ਤੇ ਇਹਦੇ ਵੱਲੋਂ ਚਰਚ ਦੇ ਵਿੱਚ ਜਾ ਕੇ ਬੇਅਦਬੀ ਕੀਤੀ ਗਈ ਆ, ਹੋਰ ਕਿਤੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਗਿਆ ਜੀ? ਇਹ ਜਾਪਦੀ ਗਿਆ, ਮੈਂ ਵੈਰੀਫਾਈ, ਮੈਂ ਕਨਫਰਮ ਨਹੀਂ ਕਰ ਰਿਹਾ, ਮੈਂ ਕਿਹਾ ਜਾਪਦੀ ਹੈ, ਉਹ ਗਾਂ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਵੀ
ਅਸੀਂ ਦੋਨੇ ਕ੍ਰਾਈਮ ਹੀ ਬਹੁਤ ਸ਼ੋਰਟ ਨੋਟਿਸ 'ਤੇ ਫੜੇ ਨੇ, ਇਹਨਾਂ ਦੀ ਰਿਮਾਂਡ ਲਵਾਂਗੇ, ਇਹਨਾਂ ਦੀ ਇੰਟੈਰੋਗੇਸ਼ਨ 'ਤੇ ਸਾਰੇ, ਜੇ ਕੋਈ ਹੋਰ ਕੋਈ ਇਹਨਾਂ ਦੀ ਮਨਸ਼ਾ ਹੋਈ ਉਹ ਸਾਰੀ ਚੀਜ਼ ਜਿਹੜੀ ਚੈੱਕ ਕੀਤੀ ਜਾਵੇ ਕਿ ਤੁਹਾਡੇ ਨਾਲ ਸ਼ੇਅਰ ਕਰ ਲਾਂ। ਤਰਨ ਤਾਰਨ ਥਾਣਾ ਸਿਟੀ ਪੁਲਿਸ ਨੇ 10 ਲੱਖ ਰੁਪਇਓਂ ਕੀ ਫਿਰੌਤੀ ਮੰਗਣ ਵਾਲੀ ਇੱਕ ਵਿਅਕਤੀ ਕੋ ਗ੍ਰਿਫਤਾਰ ਕੀਆ ਹੈ। ਇਸੀ ਤਰ੍ਹਾਂ ਥਾਣਾ ਕੱਚਾ ਪੱਕਾ ਪੁਲਿਸ ਨੇ ਗਤ ਸਾਈ ਲੂਟਪਾਟ ਕਰਨ ਵਾਲੇ ਗਿਰੋਹ ਕੇ 2 ਸਦਸਿਓਂ ਕੋ ਗ੍ਰਿਫਤਾਰ ਕਰ ਉਨਕੇ ਪਾਸ ਸੇ ਇੱਕ ਪਿਸਤੌਲ, ਕਾਰਤੂਸ ਔਰ ਚੋਰੀ ਕੀ ਮੋਟਰਸਾਈਕਲ ਬਰਾਮਦ ਕੀ ਹੈ। ਤੋ ਵਹੀਂ ਤਰਨ ਤਾਰਨ ਕੇ SSP ਗੌਰਵ ਦੂਰਾ ਨੇ ਪ੍ਰੈਸ ਵਾਰਤਾ ਕੇ ਦੌਰਾਨ ਬਤਾਇਆ ਕਿ ਥਾਣਾ ਸਿਟੀ ਪੁਲਿਸ ਕੋ ਇੱਕ ਵਿਅਕਤੀ ਦੁਆਰਾ ਲਿਖਿਤ ਸ਼ਿਕਾਇਤ ਮਿਲੀ ਥੀ ਕਿ ਕਿਸੇ ਅਗਿਆਤ ਵਿਅਕਤੀ ਨੇ ਉਸੇ ਵਟਸਐਪ ਪਰ 10 ਲੱਖ ਰੁਪਏ ਕੀ ਫਿਰੌਤੀ ਕੀ ਮੰਗ ਕੀ ਹੈ। ਅਗਰ ਫਿਰੌਤੀ ਨਹੀਂ ਦੀ ਗਈ ਤੋ ਜਾਨ ਸੇ ਮਾਰਨ ਕੀ ਧਮਕੀਆਂ ਦੀ ਜਾ ਰਹੀ ਥੀ। ਤੋ ਵਹੀਂ ਸ਼ਿਕਾਇਤ ਕੇ ਆਧਾਰ ਪਰ ਪੁਲਿਸ ਨੇ ਫੋਨ ਕੀ ਟ੍ਰੇਸਿੰਗ ਕੀ, ਜਿਸ ਸੇ ਪਤਾ ਚਲਾ ਕਿ ਬਿੱਲੂ ਸਿੰਘ ਨਿਵਾਸੀ ਸੱਚਖੰਡ ਰੋਡ ਤਰਨ ਤਾਰਨ ਇਸ ਅਪਰਾਧ ਮੇਂ ਸ਼ਾਮਿਲ ਹੈ। ਪੁਲਿਸ ਨੇ ਉਸੇ ਗ੍ਰਿਫਤਾਰ ਕਰ ਲਿਆ ਕਿਉਂਕਿ ਉਸਦਾ ਸਾਥੀ ਫਰਾਰ ਹੋਣੇ ਮੇਂ ਸਫਲ ਹੋ ਗਿਆ। ਵਹੀਂ ਆਰੋਪੀ ਕੋ ਤਰਨ ਤਾਰਨ ਕੀ ਮਾਨਨੀ ਅਦਾਲਤ ਮੇਂ ਪੇਸ਼ ਕਰ ਪੁਲਿਸ ਰਿਮਾਂਡ ਹਾਸਿਲ ਕੀਆ ਜਾ ਰਿਹਾ ਹੈ। ਵਹੀਂ ਦੂਸਰੀ ਘਟਨਾ ਮੇਂ ਥਾਣਾ ਕੱਚਾ ਪੱਕਾ ਪੁਲਿਸ ਨੇ ਇੱਕ ਗੁਪਤ ਸੂਚਨਾ ਕੇ ਆਧਾਰ ਪਰ ਦੇਰ ਸ਼ਾਮ ਇੱਕ ਲੂਟਪਾਟ ਗਿਰੋਹ ਕੇ 2 ਸਦਸਿਓਂ ਕੋ ਗ੍ਰਿਫਤਾਰ ਕੀਆ, ਜਿਨਕੀ ਪਹਿਚਾਣ ਮਨਰਿੰਦਰ ਸਿੰਘ ਔਰ ਲਵਪ੍ਰੀਤ ਸਿੰਘ ਦੇ ਰੂਪ ਮੇਂ ਹੋਈ ਹੈ। ਪੁਲਿਸ ਨੇ ਇਨਕੇ ਪਾਸ ਸੇ ਇੱਕ ਪਿਸਤੌਲ, ਕਾਰਤੂਸ ਔਰ ਚੋਰੀ ਕੀ ਮੋਟਰਸਾਈਕਲ ਬਰਾਮਦ ਕੀ ਹੈ। ਇਨ ਆਰੋਪੀਓ ਕੋ ਵੀ ਮਾਨਨੀ ਅਦਾਲਤ ਮੇਂ ਪੇਸ਼ ਕਰ ਪੁਲਿਸ ਰਿਮਾਂਡ ਹਾਸਿਲ ਕੀਆ ਜਾ ਰਿਹਾ ਹੈ। ਵੀ ਮਾਮਲੇ ਕੀ ਮੇਂ ਆਗੇ ਕੀ ਜਾਂਚ ਕੀ ਜਾ ਰਹੀ ਹੈ। ਕਾਫੀ ਲੋਕਾਂ ਦਾ ਜਿਹੜਾ ਫਿਰੌਤੀਆਂ ਮੰਗਦਾ ਸੀ ਉਹ ਅਸੀਂ ਜਿਹੜਾ ਬਸਟ ਕੀਤਾ ਹੈਗਾ। ਕੱਲ੍ਹ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਜਿਹੜੇ ਕੰਪਲੇਨੈਂਟ ਹੈਗੇ ਆ ਉਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਇੱਕ ਵਰਚੁਅਲ ਨੰਬਰ ਤੋਂ, ਜਿਹਦੇ ਵਿੱਚ ਕਾਲਰ ਨੇ ਉਹਨਾਂ ਤੋਂ 10 ਲੱਖ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਸੀ। ਇਮੀਡੀਏਟਲੀ ਇੱਥੇ ਕਾਰਵਾਈ ਕਰਦੇ ਹੋਏ ਤਰਨ ਤਾਰਨ ਪੁਲਿਸ ਨੇ ਪਰਚਾ ਦਰਜ ਕੀਤਾ ਹੈਗਾ। ਵਰਚੁਅਲ ਨੰਬਰ ਦੀ ਜਿਹੜੀ ਡੂੰਘਾਈ ਨਾਲ ਜਿਹੜੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਅਤੇ ਹਿਊਮਨ ਇੰਟੈਲੀਜੈਂਸ ਨਾਲ ਕਾਫੀ ਡੂੰਘਾਈ 'ਚ ਤਫਤੀਸ਼ ਕੀਤੀ ਗਈ ਹੈ। ਜ਼ੀਰੋ ਡਾਊਨ ਕਰਕੇ ਜਿਹੜਾ ਅਸਲ ਦੋਸ਼ੀ ਅਸੀਂ ਟਰੇਸ ਕਰ ਲਏ ਹੈਗੇ ਆ। ਜਿਹੜਾ ਮੇਨ ਦੋਸ਼ੀ ਹੈਗਾ, ਦੋ ਦੋਸ਼ੀ ਹੈਗੇ ਆ। ਪਹਿਲਾ ਦੋਸ਼ੀ ਹੈਗਾ ਬਿੱਲੂ ਪੁੱਤਰ ਬਲਦੇਵ ਸਿੰਘ, ਸੱਚਖੰਡ ਰੋਡ ਤਰਨ ਤਾਰਨ ਦਾ ਰਹਿਣ ਵਾਲਾ ਹੈਗਾ। ਅਤੇ ਦੂਜਾ ਜਿਹੜਾ ਦੋਸ਼ੀ ਹੈਗਾ ਉਹ ਜੁਵੇਨਾਈਲ ਹੈਗਾ, ਚਾਈਲਡ ਇਨ ਕੋਨਫਲਿਕਟ ਵਿਦ ਲੋ। ਅਤੇ ਦੋਵੇਂ ਜਿਹੜੇ ਅਸੀਂ ਐਪਰੀਹੈਂਡ ਵੀ ਕਰ ਲਏ ਹੈਗੇ ਆ। ਇਹਨਾਂ ਕੋਲੋਂ ਜਿਹੜਾ ਮਲਟੀਪਲ ਫੋਨਸ, ਜਿਹੜੇ 3 ਫੋਨਸ ਰਿਕਵਰ ਹੋਏ ਹੈ, ਇਹਦੇ ਵਿੱਚ ਇਹ ਜਿਹੜਾ ਰੈਗੂਲਰ ਨੰਬਰ ਵੀ ਯੂਜ਼ ਕਰਦੇ ਸੀ ਅਤੇ ਵਰਚੁਅਲ ਨੰਬਰਸ ਵੀ ਯੂਜ਼ ਕਰਦੇ ਸੀਗੇ। ਅਤੇ ਉਹ ਸਾਰੀ ਜਿਹੜੀ ਡਿਟੇਲ ਹੈਗੀ ਹੈ, ਜਿਹੜੇ ਫੋਨ ਤੋਂ ਕਾਲ ਹੋਈ ਹੈ, ਸਾਰਾ ਜਿਹੜਾ ਰਿਕਵਰ ਹੋਇਆ ਹੈਗਾ। ਜਿਹੜਾ ਬਿੱਲੂ ਹੈਗਾ ਉਹ ਇੱਕ ਨਾਈ ਦਾ ਕੰਮ ਕਰਦਾ ਸੀਗਾ, ਤਾਂ ਜਿਹੜਾ ਜੁਵੇਨਾਈਲ ਹੈਗਾ ਉਹ ਇੱਕ ਮੋਬਾਈਲ ਸ਼ੌਪ 'ਤੇ ਕੰਮ ਕਰਦਾ ਸੀਗਾ। ਸਾਨੂੰ ਤਫਤੀਸ਼ ਦੇ ਦੌਰਾਨ ਦੋ ਵਰਚੁਅਲ ਨੰਬਰ ਮਿਲੇ ਹੈ ਜਿਨ੍ਹਾਂ ਤੋਂ ਇਹਨਾਂ ਨੇ ਹੋ ਸਕਦਾ ਹੈ ਕਾਲਾਂ ਕੀਤੀਆਂ ਹੋਣ। ਇੱਕ ਨੰਬਰ ਹੈ 90415-63026, ਇੱਕ ਇਹ ਵਰਚੁਅਲ ਨੰਬਰ ਸੀਗਾ। ਦੂਜਾ ਨੰਬਰ ਹੈ +60 1090-074-649, ਇਹ ਦੋ ਵਰਚੁਅਲ ਨੰਬਰਸ ਹੈਗੇ ਆ। ਮੈਂ ਸਾਰੇ ਤਰਨ ਤਾਰਨ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜੇ ਤੁਹਾਨੂੰ ਇਸ ਨੰਬਰ ਤੋਂ ਕਦੇ ਵੀ ਕਿਸੇ ਨੂੰ ਕਾਲ ਆਈ ਹੈਗੀ ਹੈ, ਕਾਈਂਡਲੀ ਤੁਸੀਂ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼੍ਰੀ ਗੁਰਪ੍ਰੀਤ ਸਿੰਘ ਹੈਗੇ ਆ, ਉਹ ਆਪਣੇ ਪਿੰਡ ਮਾੜੀ ਗੌੜ ਸਿੰਘ ਉੱਧਰੋਂ ਕੱਚਾ ਪੱਕਾ ਗਏ ਸੀ ਅਤੇ ਮੁੜ ਕੇ ਆਪਣਾ ਕੰਮ ਕਰਕੇ ਉਹ ਕੱਚਾ ਪੱਕਾ ਤੋਂ ਮਾੜੀ ਗੌੜ ਸਿੰਘ ਆਪਣੇ ਪਿੰਡ ਵਾਪਸ ਜਾ ਰਹੇ ਸੀ ਕਿ ਰਾਹ ਦੇ ਵਿੱਚ ਕੁਝ ਅਣਪਛਾਤੇ ਬੰਦੇ ਪਿੱਛੋਂ ਆਏ ਹੈਗੇ ਆ ਅਤੇ ਆਪਣਾ ਮੋਟਰਸਾਈਕਲ ਰੋਕ ਕੇ ਉਹਨਾਂ ਨੂੰ ਪਿਸਤੌਲ ਦੀ ਨੋਕ 'ਤੇ ਉਹਨਾਂ ਤੋਂ ਜਿਹੜਾ ਮੋਟਰਸਾਈਕਲ ਖੋਇਆ ਗਿਆ ਸੀ। ਇਮੀਡੀਏਟਲੀ ਦੀ ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਤਰਨ ਤਾਰਨ ਪੁਲਿਸ ਨੇ ਜਿਹੜੀ ਪਰਚਾ ਨੂੰ ਦਰਜ ਕੀਤਾ ਹੈਗਾ ਸੰਗੀਨ ਧਾਰਾਵਾਂ ਤਹਿਤ, ਅਤੇ ਜਿਹੜੀ ਤਫਤੀਸ਼ ਸ਼ੁਰੂ ਕੀਤੀ ਗਈ ਹੈ, ਬੜੀ ਡੂੰਘਾਈ ਵਿੱਚ ਤਫਤੀਸ਼ ਕਰਦੇ ਤਰਨ ਤਾਰਨ ਪੁਲਿਸ ਤੋਂ ਜਿਹੜੀ
ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਜਿਹੜੇ ਮੁੱਖ ਦੋਸ਼ੀ ਹੈਗੇ ਆ, ਜਗਤਪ੍ਰੀਤ ਸਿੰਘ ਉਰਫ ਜੱਗਾ ਜਿਹੜਾ ਪਿੰਡ ਕਾਜ਼ੀਕੋਟ ਰੋਡ ਤਰਨ ਤਾਰਨ, ਅਤੇ ਜਿਹੜਾ ਵਰਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨ ਤਾਰਨ ਦਾ, ਇਹ ਦੋਵਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹ ਦੋਵਾਂ ਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਊਂਡ ਸੀਗਾ, ਜਗਤਪ੍ਰੀਤ ਸਿੰਘ ਜੱਗਾ ਜਿਹੜਾ ਜੱਗਾ ਹੈਗਾ, ਇਹ ਇੱਕ ਲੁਧਿਆਣੇ ਦੇ ਵਿੱਚ ਆਲਮੋਸਟ 6 ਕਰੋੜ ਦੀ ਜਿਹੜੀ ਡਕੈਤੀ ਹੈਗੀ ਹੈ ਉਹਦੇ ਵਿੱਚ ਇਨਵੋਲਵ ਸੀ, ਅਤੇ ਕੁਛ ਮਹੀਨੇ ਪਹਿਲਾਂ ਹੀ ਜਿਹੜਾ ਜੇਲ੍ਹ ਦੇ ਵਿੱਚੋਂ ਜਿਹੜਾ ਬੇਲ 'ਤੇ ਬਾਹਰ ਆਇਆ ਸੀ। ਜਿਹੜਾ ਵਰਿੰਦਰ ਸਿੰਘ ਹੈਗਾ, ਇਹਦੇ ਉੱਤੇ ਵੀ ਦੋ ਜਿਹੜੇ ਸੰਗੀਨ ਜਿਹੜੇ ਧਾਰਾਵਾਂ ਤਹਿਤ ਜਿਹੜੇ ਮੁਕੱਦਮੇ ਦਰਜ ਹਨ, ਅਤੇ ਜਿਹੜੇ ਮੁਕੱਦਮੇ ਉਹਨਾਂ ਵਿੱਚੋਂ ਇਹ ਬੇਲ 'ਤੇ ਬਾਹਰ ਆਇਆ ਸੀ। ਇਹਨਾਂ ਕੋਲੋਂ ਜਿਹੜੀ ਇੱਕ 32 ਬੋਰ ਦੀ ਜਿਹੜੀ ਦੇਸੀ ਪਿਸਟਲ ਹੈ ਉਹ ਰਿਕਵਰ ਕੀਤੀ ਗਈ ਹੈ, 3 ਰਾਉਂਦ ਰਿਕਵਰ ਕੀਤੇ ਗਏ ਅਤੇ ਇੱਕ ਖਾਲੀ ਖੋਲ ਜਿਹੜਾ ਰਿਕਵਰ ਕੀਤਾ ਗਿਆ ਹੈ। ਇਹਦੇ ਨਾਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਸੀ ਉਹ ਵੀ ਰਿਕਵਰ ਹੋਇਆ, ਅਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਖੋਹ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਗਿਆ ਹੈ। ਫਗਵਾੜਾ ਕੇ ਮੁਹੱਲਾ ਪ੍ਰੇਮਪੁਰਾ ਮੇਂ PCR ਟੀਮ ਕੀ ਔਰ ਸੇ ਨਾਕਾਬੰਦੀ ਕੇ ਦੌਰਾਨ ਇੱਕ ਨੌਜਵਾਨ ਜੋ ਕਿ ਕਾਲੇ ਰੰਗ ਕੀ ਕਾਰ ਮੇਂ ਜਾ ਰਹਾ ਥਾ, ਜਿਸੇ ਰੋਕਰ ਜੋ ਪੁਲਿਸ ਨੇ ਉਸਕੀ ਚੈਕਿੰਗ ਕੀ ਤੋ ਉਕਤ ਨੌਜਵਾਨ ਪੁਲਿਸ ਸੇ ਉਲਝ ਪੜਾ ਔਰ ਹਾਥੋਂ ਕਈ ਸ਼ੁਰੂ ਹੋ ਗਈ, ਜਿਸਸੇ 2 PCR ਕਰਮਚਾਰੀ ਘਾਇਲ ਹੋ ਗਏ, ਜਿਨ੍ਹੇ ਫਗਵਾੜਾ ਕੇ ਸਿਵਲ ਹਸਪਤਾਲ ਮੇਂ ਭਰਤੀ ਕਰਵਾਇਆ ਗਿਆ। ਤੁਸੀਂ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੇ ਹੋਏ ਸਬ ਇੰਸਪੈਕਟਰ ਨਿਰਮਲ ਸਿੰਘ ਨੇ ਬਤਾਇਆ ਕਿ ਪਕੜੇ ਗਏ ਨੌਜਵਾਨ ਦੀ ਪਹਿਚਾਣ ਸ਼ਨੀ ਨਿਵਾਸੀ ਜੋਗਿੰਦਰ ਨਗਰ ਫਗਵਾੜਾ ਦੇ ਰੂਪ ਮੇਂ ਹੋਈ ਹੈ। ਉਹਨਾਂ ਬਤਾਇਆ ਕਿ ਫਿਲਹਾਲ ਪੁਲਿਸ ਨੇ ਉਕਤ ਨੌਜਵਾਨ ਸੇ ਕਾਲੇ ਰੰਗ ਕੀ ਕਾਰ, ਇੱਕ ਪਿਸਟਲ, 6 ਜਿੰਦਾ ਕਾਰਤੂਸ ਔਰ ਇੱਕ ਮੈਗਜ਼ੀਨ ਮੌਕੇ ਪਰ ਬਰਾਮਦ ਕਰ ਮਾਮਲਾ ਦਰਜ ਕਰ ਆਗੇ ਕੀ ਕਾਰਵਾਈ ਸ਼ੁਰੂ ਕਰਦੀ ਹੈ। ਸਾਡੇ ਕੋਲ 2 ਪੁਲਿਸ ਮੁਲਾਜ਼ਮ ਆਏ ਨੇ, ਇੱਕ ASI ਮਹਿੰਦਰ ਸਿੰਘ ਅਤੇ ਇੱਕ ਤੀਰਥ ਸਿੰਘ। ਇਹ ਕਿਸੇ ਪ੍ਰਿਜ਼ਨਰ ਨੂੰ ਫੜ ਰਹੇ ਸੀ, ਕਿਸੇ ਨੂੰ ਫੜ ਰਹੇ ਸੀ ਅਤੇ ਉਹਨਾਂ ਨੇ ਕੁੱਟਮਾਰ ਕੀਤੀ ਹੈ ਇਹਨਾਂ ਦੀ, ਅਤੇ ਉਹਦੇ ਕਾਰਨ ਆਏ ਸੀ। ਤਾਂ ਉਹਦੇ ਪਰਚੇ ਕੱਟ ਹੋ ਗਏ ਨੇ, ਪਰਚੇ ਨੂੰ ਕੱਟ ਕੇ ਦੇ ਦਿੱਤੇ ਗਏ ਨੇ, ਅਤੇ ਜੋ ਵੀ ਅਗਲੇ ਦੀ ਕਾਰਵਾਈ ਹੋਏਗੀ ਉਹ ਤੇ ਜਾ ਚੁੱਕੀ ਹੈ। ਜਿਹੜਾ ਮੁਲਾਜ਼ਮ ਸੀ ਸਟੇਬਲ ਸੀ? ਹਾਂ, ਸਟੇਬਲ ਸੀ। ਕੀ ਨਾਮ ਦੋਨਾਂ ਦਾ? ਮੈਮ ASI ਮਹਿੰਦਰ ਸਿੰਘ ਅਤੇ ਤੀਰਥ ਸਿੰਘ। ਇਹ ਜੀ ਸਾਡੀ PCR ਟੀਮ ਨੇ ਬਲਾਤਕਾਰ ਅਫਸਰਾਂ ਦੇ ਹੁਕਮ ਅਨੁਸਾਰ ਨਾਕਾ ਲਗਾਇਆ ਸੀ ਜੀ, ਅਤੇ ਉੱਥੇ ਮੈਂ ਦੱਸੀ ਕਿ ASI ਤੀਰਥ ਸਿੰਘ ਆਪਦੀ ਪੁਲਿਸ ਪਾਰਟੀ ਨਾਲ ਤੈਨਾਤ ਸੀਗੇ। ਉਹਨਾਂ ਨੇ ਇੱਕ ਕਾਲੀ ਸ਼ੀਸ਼ਾ ਵਾਲੀ ਗੱਡੀ ਜਿਹੜੀ ਆ ਉਹ ਆਈ ਤੇ ਉਹਨੇ ਰੋਕਿਆ। ਉਹ ਜਵਾਨ ਜਿਹੜਾ ਉਹਨਾਂ ਨਾਲ ਗੁੱਥਮ ਗੁੱਥਾ ਹੋਇਆ, ਬਹਿਸਬਾਜ਼ੀ ਕੀਤੀ ਉਸ ਬੰਦੇ ਨੇ, ਉਹਦਾ ਨਾਂ ਹੈਗਾ ਆ ਸੰਨੀ ਸਨ ਆਫ ਸ਼੍ਰੀ ਸ਼ੰਦਾ, ਵਾਸੀ ਹੈਗਾ ਜੋਗਿੰਦਰ ਨਗਰ। ਅਤੇ ਇਹਦੇ ਕੋਲ ਮੌਕੇ 'ਤੇ ਕੋਈ ਚੀਜ਼ ਬਰਾਮਦ ਵੀ ਹੋਈ? ਬਿਲਕੁਲ ਜੀ। ਕੀ ਬਰਾਮਦ ਹੋਇਆ? ਪਿਸਟਲ ਬਰਾਮਦ ਹੋਇਆ ਇਹਦੇ ਕੋਲੋਂ ਜੀ, ਬਿਨਾਂ ਲਾਇਸੈਂਸ ਤੋਂ। ਕਿਹੜਾ ਪਿਸਟਲ ਹੈ ਜੀ? 32 ਬੋਲ ਹੈ ਜੀ। 32 ਤੋਂ ਹੋਰ ਕਿੰਨੇ ਰੌਂਦ ਹੈ? ਅਤੇ ਕੀ 6 ਰੌਂਦ? ਅਤੇ ਜਿਹੜੀ ਗੱਡੀ ਹੈ ਜੀ ਇਹ ਇਹਨਾਂ ਦੀ ਆਪਣੀ ਆ? ਨਹੀਂ ਜੀ, ਇਹ ਕਿਸੇ ਦੀ ਗੱਡੀ ਹੈ ਜੀ, ਗੱਡੀ ਨੰਬਰ ਹੈਗਾ PB36L2610। ਅਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਮੁਤਾਬਕ? ਤੇ ਜਿਹੜੇ ਮੁਲਾਜ਼ਮ ਉਹਨਾਂ ਨੇ MLA ਵੀ ਕਰਾਈ ਕੋਈ? ਬਿਲਕੁਲ, ਭੇਜ ਰਹੇ ਜੀ ਅਸੀਂ ਸਿਵਲ ਹਸਪਤਾਲ। ਨਾਕਾਬੰਦੀ ਕਿਹੜੀ ਜਗ੍ਹਾ ਕੀਤੀ ਹੋਈ ਸੀ ਜੀ? ਹਾਂਜੀ, ਨਾਕਾਬੰਦੀ ਕਿੱਥੇ ਜਗ੍ਹਾ ਕੀਤੀ ਹੋਈ ਸੀ? ਨਾਕਾਬੰਦੀ ਇਹਨਾਂ ਮੁਲਾਜ਼ਮਾਂ ਦਾ ਸੰਸਾਰ ਆ ਜੀ, ਆ ਪ੍ਰੇਮਪੁਰਾ ਰੋਡ 'ਤੇ ਸੀ। ਅਤੇ ਨੌਜਵਾਨ ਦੇ ਕੋਲੋਂ ਕੀ ਬਰਾਮਦ ਹੋਇਆ ਮੌਕੇ 'ਤੇ? ਮੌਕੇ 'ਤੇ ਇੱਕ ਪਿਸਟਲ ਜੀ, 6 ਰਾਉਂਡ ਦਿੰਦਾ ਇੱਕ ਮੈਂ। ਅਤੇ ਕੀ ਬੰਦੇ ਸੀ ਜੀ? ਕੀ ਕਾਰਵਾਈ ਕੀਤੀ ਜਾ ਰਹੀ ਹੁਣ ਜੀ? ਮੁਤਾਬਕ ਰੂਲ ਜੀ, ਜੋ ਬਤਾਓ। ਗੱਡੀ ਪਤਾ ਲੱਗਿਆ ਜੀ ਆਪਣੀ ਜਾਂ ਕਿਸੇ ਦੀ ਸੀ? ਉਹ ਵੈਰੀਫਾਈ ਕਰ ਰਹੇ ਜੀ। ਸਰ, ਵਿਅਕਤੀ ਕਿੱਥੇ ਦਾ ਰਹਿਣ ਵਾਲਾ? ਇਹ ਜਗਿੰਦਰ ਨਗਰ ਦਾ। ਅੰਮ੍ਰਿਤਸਰ ਕੇ ਸਿਵਲ ਹਸਪਤਾਲ ਸੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਹਾਂ ਇੱਕ 17 ਵਰਸ਼ ਕੀ ਲੜਕੀ ਕਾ ਮੈਡੀਕਲ ਕਰਾਨੇ ਪਹੁੰਚੀ, ਪੁਲਿਸ ਪਾਰਟੀ ਕੇ ਸਾਥ ਲੜਕੀ ਕੇ ਪਰਿਜਨ ਬਹਿਸ ਕਰਤੀ ਹੋਈ ਨਜ਼ਰ ਆਈ ਔਰ ਹਾਈ ਵੋਲਟੇਜ ਡਰਾਮਾ ਵੀ ਦੇਖਣੇ ਕੋ ਮਿਲਾ। ਤੋ ਵਹੀਂ ਲੜਕੀ ਕੇ ਮਾਤਾ ਪਿਤਾ ਨੇ ਆਰੋਪ ਲਗਾਇਆ ਕਿ ਉਨਕੀ ਬੇਟੀ 17 ਵਰਸ਼
चार महीने की नाबालिग लड़की है जो कि एक लड़के के बहकावे में आकर उसके साथ भाग गई थी, लेकिन कोर्ट के आदेश के बाद लड़की को कोर्ट से थाना भेजा गया और जब वे वहां से अपनी लड़की को लेकर जाने लगे तो लड़के वालों की तरफ से उनके साथ मारपीट की गई और वे उनकी लड़की को छीन कर ले गई। उन्होंने कहा कि मेडिकल जाँच के मौके पर पुलिस की ओर से उनकी लड़की को मिलने से रोक लगाई गई। वहीं दूसरी तरफ पुलिस अधिकारी और वकील का कहना है कि उन्हें कोर्ट की तरफ से लड़की की सुरक्षा मिली है। उन्होंने कहा कि वे उसका मेडिकल कराने आए हैं और यहाँ जो भी लोग हंगामा कर रहे हैं उनके खिलाफ बनती कार्रवाई की जाएगी। वहीं अगर लड़की की बात करें तो उसका कहना है कि उसके परिवार वाले 16 वर्ष की उम्र में उसकी जबरन शादी करना चाहते थे, लेकिन जब वे अपनी मर्जी से शादी कर चुकी है और अपने पति के साथ रहना चाहती है। अमृतसर से हलचल के लिए सुनील खोसला की रिपोर्ट। ਨਾਂ ਜਮਸਿਆ, ਮੈਂ ਪਿੰਡ ਮੇਰਾ ਵੱਡੇ ਲਾ ਗਿਆ, ਮੈਂ ਕੁੜੀ ਦਾ ਮਾਮਾ ਵਾਂ ਅਤੇ ਉਸ ਤੋਂ ਬਾਅਦ ਇੱਥੇ ਕਚਹਿਰੀ ਲੈ ਗਏ ਹਾਂ। ਉਦੋਂ ਮੁਲਾਜ਼ਮ ਨਹੀਂ ਆਏ, ਨਾਲ ਮੈਡਮ ਆਏ ਸੀ, ਨਾਲ ਉਹ ਲੈ ਗਿਆ ਸੀ ਨਾਲ ਮੁੰਡੇ। ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ, ਫਿਰ ਹੁਣ ਇੱਥੇ ਸਿਵਲ ਹੋਸਪਿਟਲ ਮੁਲਾਜ਼ਮ ਆਏ ਆ ਅਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ। ਮੁੰਡੇ ਘੱਟ ਤੋਂ ਘੱਟ 10 ਜਣੇ ਸੀ ਮੁੰਡੇ ਸਾਡੇ ਗੱਲ ਪੈਣ ਮੁੰਡੇ ਸਾਡੇ ਗੱਲ ਪੈਣ ਤੋੜੀ ਗਏ, ਕੁੜੀ ਖੋਹਣ ਤੋੜੀ ਗਏ ਆ। ਕੁੜੀ ਸਰ ਕੁੜੀ ਗਮਲਾ ਵੀ ਲੈ ਗਏ ਮੁੰਡੇ ਚਲਦੇ। ਹਾਂ, ਮੇਰਾ ਜੈਮਸ ਮਿਸਰੀ ਆ, ਪਿੰਡ ਮੇਰਾ ਚੱਕੋਲ, ਤਹਿਸੀਲ ਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਾਡਾ ਮਸਲਾ ਹਾਲ ਹੈ, ਮੈਂ ਕੁੜੀ ਦਾ ਜੀਜਾ ਹਾਂ। ਕੁੜੀ ਨੂੰ ਅੱਜ ਨਾ ਜੱਜ ਸਾਹਿਬ ਨੇ ਲਿਖਿਆ ਇੱਥੇ ਕੀਤਾ ਵੀ ਕੋਰਟ 'ਚ ਪੇਸ਼ ਹੋਵੇ। ਕੁੜੀ ਥਾਣੇ ਆਈ 2 ਮਹੀਨਿਆਂ ਬਾਅਦ, ਕੁੜੀ ਆਈ 2 ਮਹੀਨਿਆਂ ਬਾਅਦ ਥਾਣੇ। ਕੁੜੀ ਜੋ ਕੋਰਟ ਥਾਣੇ ਕੋਰਟ 'ਚ ਆ ਗਈ ਆ, ਕੋਰਟ 'ਚ ਇਹ ਮੁੰਡੇ ਵਾਲੇ ਮਗਰ ਆਏ 15-20 ਜਣੇ, ਕਚਹਿਰੀ 'ਚ ਨਾਲ ਇਹਨਾਂ ਦਾ ਵਕੀਲ ਆ। ਕੁੜੀ ਇਹਨਾਂ ਹੱਥੋਂ ਪਾਈ ਸਾਡੇ ਨਾਲ ਹੋਏ ਆ, ਕੁੜੀ ਵਾਲੇ ਕੋਲ ਖੋਹਣ ਦੀ ਕੋਸ਼ਿਸ਼ ਇਹਨਾਂ ਕੀਤੀ ਹੈ। ਸਾਨੂੰ ਇਹਨਾਂ ਧੱਕੇ ਧੁੱਕੇ ਵੀ ਮਾਰੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਬੇਨਤੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਸਾਡੀ ਸੁਣਵਾਈ ਹੋਣੀ ਚਾਹੀਦੀ। ਮੁੰਡੇ ਵਾਲਿਆਂ ਪਵਾਏ ਆ ਜੀ, ਕੁੜੀ ਨਾਲ ਗਮਰਾਹ ਕੀਤਾ ਉਹਨਾਂ ਨੂੰ, ਕੁੜੀ ਨੂੰ ਉਹਨਾਂ ਨੇ ਗਮਰਾਹ ਕੀਤਾ, ਉਹਨਾਂ ਨੇ ਪੜ੍ਹਾਇਆ 1.5 ਮਹੀਨਾ ਕੁੜੀ, 2 ਮਹੀਨੇ ਕੁੜੀ ਦੀ, 17 ਸਾਲ 3 ਮਹੀਨੇ ਉਮਰ ਹੈ। ਕੁੜੀ ਠੀਕ ਨਹੀਂ ਆ, ਕੁੜੀ ਉਹਨਾਂ ਗਮਰਾਹ ਉਹਨਾਂ ਕੀਤਾ, ਕੁੜੀ ਬੋਲੀ ਵੀ ਉਹਨਾਂ ਦੀ ਬੋਲਦੀ ਆ। ਮੇਰੀ ਬੇਨਤੀ ਆ, ਮੁੰਡੇ ਵਾਲਿਆਂ ਦਾ ਨਾਂ, ਪਿਓ ਦਾ ਨਾਂ ਡੇਵਿਡ ਮਸੀਹ ਆ, ਮੁੰਡੇ ਦਾ ਨਾਂ ਰੋਹਿਤ ਉਰਫ ਧੀਰ ਰੋਤੀ, ਨਾਕਲਾਂ ਦੇ ਪਿੰਡ ਨਾਕਲਾਂ। ਹਾਂਜੀ, ਸਾਡੀ ਮੰਗ ਆ ਵੀ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਨਹੀਂ, ਮੈਂ ਤਾਂ ਹੁਣ ਆਇਆ ਜੀ, ਮੈਨੂੰ ਇਹਦੇ ਬਾਰੇ ਪਤਾ ਨਹੀਂ, ਮੇਰੇ ਹੁਣ ਝਗੜਾ ਨਹੀਂ ਹੋਇਆ ਕੋਈ ਵੀ, ਅਤੇ ਇਹ ਆ ਵੀ ਉੱਥੇ ਆਪਣਾ ਪਰਚਾ ਦਰਜ ਹੋਇਆ ਮਨਜੀਤ 76 ਨੰਬਰ ਬੜਾ ਜੀ, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਆ ਅਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ 64 ਦੇ ਬਿਆਨਾਂ ਵਾਸਤੇ ਅਤੇ ਮੈਡੀਕਲ ਵਾਸਤੇ ਲੈ ਕੇ। ਕੁੜੀ ਲੜਕੀ ਗਈ ਸੀ ਕਿਸੇ ਮੁੰਡੇ ਦੇ ਨਾਲ ਗਈ ਸੀਗੀ ਅਤੇ ਉਦੋਂ ਨੇ ਮਤਲਬ ਉਹੀ ਤਾਂ ਨਾਮ ਮੁੰਡੇ ਦਾ ਜਿਹੜੇ ਉਹ ਖਲੋਤੇ ਆ ਨਾ ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ, ਅਸੀਂ ਕਾਰਵਾਈ ਕਰਾਂਗੇ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ।
ਆਪਣੀ ਮਰਜ਼ੀ ਨੇ ਕਹੀ ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀਗੇ ਅਤੇ ਉਦੋਂ ਮੇਰਾ ਕਰਦੇ ਜਦੋਂ ਮੈਂ 16 ਸਾਲਾਂ ਦੀ ਹਾਂ ਉਦੋਂ ਮੇਰਾ ਇਹ ਵਿਆਹ ਕਰਦੇ ਸੀ ਮੈਂ ਕੀਤਾ 17.5 ਸਾਲਾਂ ਦੀ ਮੈਂ ਫਿਰ ਕੀਤਾ ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਅਤੇ ਮੈਂ ਆਪਣੀ ਮਰਜ਼ੀ ਨੇ ਕੀਤਾ ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ ਅਤੇ ਮੈਂ ਆਪਣੀ ਮਰਜ਼ੀ ਕੀਤੀ ਆ ਅਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਹੀ ਜਾਣਾ ਅਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ ਪੇਕੇ ਨਹੀਂ ਮੈਂ ਵੜਨਾ ਬਸ ਉਮਰ ਕਿੰਨੀ ਹੈ ਤੁਹਾਡੀ ਉਮਰ ਮੇਰੀ 17 ਸਾਲ ਕਿਹੜੇ ਮੁੰਡੇ ਨੇ ਗਏ ਅੱਛਾ ਨਾਨ ਰੋਹਿਤ ਕਿੱਥੋਂ ਰਹਿਣ ਵਾਲਾ ਨਾਕਲਾ ਤੋਂ ਮੁੰਡਾ ਕਿੱਥੇ ਆਉਣਾ ਮੁੰਡਾ ਮਜੀਠੇ ਠਾਣੇ ਤੇ ਆਪਣੀ ਮਰਜ਼ੀ ਨਾਲ ਗਏ ਤੇ ਮਰਜ਼ੀ ਨਾਲ ਗਏ ਉਹ ਤੁਸੀਂ ਕੋਲ ਤੋਂ ਤੁਹਾਨੂੰ ਤੁਸੀਂ ਉਹ ਰਸਾ ਲੈ ਕੇ ਆਈਏ ਤੁਹਾਡੇ ਮੇਰੇ ਨੇ ਕਰਾਣ ਕੀ ਤੁਸੀਂ ਕਰਵਾ ਲਿਆ ਨਹੀਂ ਕੀ ਤੁਸੀਂ ਕੀ ਮੰਗਤਾ ਪਈ ਕੀ ਚਾਹੁੰਦੇ ਕੀ ਮੈਂ ਆਪਣੇ ਸਹੁਰੇ ਘਰ ਜਾਣਾ ਬਸ ਅਭੀ ਤੁਹਾਡਾ ਵਿਆਹ ਨਹੀਂ ਹੋਇਆ ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਰੂਲ ਹੈ ਅੰਕਲ ਨੂੰ ਪਤਾ ਅੰਕਲ ਕੋ ਸਾਰੇ ਕਾਗਜ਼ ਹੈ ਅੰਕਲ ਨੂੰ ਪਤਾ ਅੰਕਲ ਬਾਹਰ ਹੈ ਵਿਆਹ ਕਿੱਥੇ ਕਰਾਇਆ ਤੁਸੀਂ ਚੰਡੀਗੜ੍ਹ ਨਹੀਂ ਨਹੀਂ ਕੋਈ ਗੁਰਦੁਆਰੇ ਲਾਵਾਂਗੇ ਕਿਰਾਇਆ ਕੋਈ ਨਿਕਾਹ ਕਰਵਾਇਆ ਸੀ ਨਿਕਾਹ ਕਰਵਾਇਆ ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ ਹੈ ਪ੍ਰੂਫ ਤਾਂ ਪਤਾ ਨਹੀਂ ਅੰਕਲ ਕੋ ਪਤਾ ਹੋਣਾ ਮੈਨੂੰ ਪਤਾ ਨਿਕਾਹ ਕਰਾ ਗਈ ਅੰਕਲ ਦਾ ਮਸੀਹ ਉਹ ਅੰਕਲ ਬਾਹਰੋਂ ਨੇ ਵਕੀਲ ਉਹਦਾ ਵਕੀਲ ਸਾਹਿਬ ਨੇ ਕਰਾਇਆ ਸਾਹਿਬ ਨਹੀਂ ਉਹਨਾਂ ਨੇ ਕਰਵਾਇਆ ਨਹੀਂ ਸਾਡਾ ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ ਉਹ ਕਿਸੇ ਹੋਰ ਨੇ ਕਰਵਾਇਆ ਹਾਂਜੀ ਰੱਖਣ ਨੂੰ ਤਿਆਰ ਉਹ ਸਾਰੇ ਰਾਜੀ ਆ ਕੋਰਟ ਚ ਤੁਹਾਡੇ ਚੰਡੀਗੜ੍ਹ ਹੋਇਆ ਨਾ ਹਾਂਜੀ ਤਾਂ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ ਉੱਥੇ ਚੰਡੀਗੜ੍ਹ ਕਰਵਾਇਆ ਨਿਕਾਹ ਵੀ ਚੰਡੀਗੜ੍ਹ ਆ ਹਾਂਜੀ ਨਹੀਂ ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਦਾ ਤੇ ਫਿਰ ਕਿੱਥੇ ਜਾਓਗੇ ਨਹੀਂ ਵਿਗੜਦੀ ਨਹੀਂ ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਨਹੀਂ ਵਿਗੜਦੀ ਮੈਂ ਕਹਿੰਦੀ ਆ ਨਾ ਮੈਂ ਨਹੀਂ ਵਿਗੜਦੀ ਬਹੁਤ ਜ਼ਿਆਦਾ ਦੀ ਵਿਗੜਦੀ ਆ ਪਰ ਮੈਂ ਕਹਿੰਦੀ ਆ ਨਾ ਕਿ ਨਹੀਂ ਵਿਗੜਦੀ ਸਾਡੀ ਮੈਂ ਅੱਜ ਵੀ ਇਹ ਕਹੂੰਗੀ ਕੱਲ ਵੀ ਇਹ ਕਹੂੰਗੀ ਬਾਈ ਚਾਂਸ ਨੂੰ ਖਤਰਾ ਕਿਹਦੇ ਕੋਲ ਖਤਰਾ ਮੇਰੇ ਮਾਂ ਪਿਓ ਤੋਂ ਮੇਰੇ ਮਾਮਿਆਂ ਤੋਂ ਮੇਰੇ ਮਾਂ ਪਿਓ ਤੋਂ ਮੇਰਾ ਨਾਮ ਜਗਜੀਤ ਸਿੰਘ ਐਡਵੋਕੇਟ ਹੈ ਹਾਂਜੀ ਅਸੀਂ ਇੱਕ ਪੁਲਿਸ ਪਟਾ ਕੁੜੀ ਦਾ ਤੇ ਮੈਡੀਕਲ ਹੋ ਰਿਹਾ ਕੀ ਹਾਂਜੀ ਕੁੜੀ ਦਾ ਮੈਡੀਕਲ ਕਰਾਉਣ ਆਏ ਸੀਗੇ ਹਾਂਜੀ ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ ਫਰੋਮ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਜਿਸ ਦੀ ਵਾਇਲੇਸ਼ਨ ਹੁੰਦੀ ਵੇਖ ਕੇ ਮੈਨੂੰ ਸੱਦਿਆ ਗਿਆ ਮੈਂ ਆਇਆ ਵੀ ਕਿਉਂ ਵਾਇਲੇਸ਼ਨ ਹੋ ਰਹੀ ਆ ਇਹ ਵਾਇਲੇਸ਼ਨ ਵਾਸਤੇ ਮੈਂ ਐਸ ਆਈ ਨੂੰ ਫੋਨ ਕੀਤਾ 4-5 ਵੀ ਤੁਹਾਡਾ ਇੱਥੇ ਝਗੜਾ ਹੋਣ ਲੱਗਾ ਜੇ ਐਸ ਆਈ ਆਇਆ ਉਹਨਾਂ ਮੈਨੂੰ ਬੁਲਾਇਆ ਮੈਂ ਅੰਦਰ ਗਿਆ ਵੀ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ ਇਹਨੂੰ ਪ੍ਰੋਪਰ ਮੇਨਟੇਨ ਕਰੋ ਹੋਰ ਦੱਸੋ ਸਰ ਸਾਨੂੰ ਪਤਾ ਲੱਗਿਆ ਸੀ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ ਮੈਂ ਕਹਿੰਦਾ ਮੁੰਡੇ ਸਾਈਡ ਤੋਂ ਲਿਖ ਲਓ ਹਾਂਜੀ ਮੈਂ ਬਤੌਰ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ ਅਸੀਂ ਬਤੌਰ ਲੀਗਲੀ ਫਰਟੈਂਟੀ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ ਜਿਹੜੀ ਨਾਬਾਲਗ ਹੈ ਕੁੜੀ ਉਹਨੂੰ ਪ੍ਰੋਟੈਕਸ਼ਨ ਮਿਲ ਸਕਦੀ ਇਸ ਤਰ੍ਹਾਂ ਮੈਂ ਕਿਹਾ ਮਿਲੀ ਹੋਈ ਆ ਮਿਲੀ ਹੋਈ ਆ ਦੁਬਾਰਾ ਬੋਲਾਂ ਫਿਰ ਮਿਲੀ ਹੋਈ ਆ ਹੋਰ ਦੱਸੋ ਨਹੀਂ 17 ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ ਆਨਰੇਬਲ ਹਾਈ ਕੋਰਟ ਕੋਲ ਕੁਐਸਚਨ ਕਰੋ ਮੇਰਾ ਨਹੀਂ ਕੁਐਸਚਨ ਮੈਂ ਉਹਨਾਂ ਵੱਲੋਂ ਆਇਆ ਮਿਲੀ ਹੋਈ ਆ ਨਾ ਮਿਲੀ ਹੋਈ ਆ ਨਾ ਤੁਸੀਂ ਕਹੋਗੇ ਮੈਨੂੰ ਕਾਨੂੰਨ ਪੁੱਛਣ ਵਾਲੇ ਨਹੀਂ ਪੁੱਛ ਸਕਦੇ ਇਹ ਲੀਗਲ ਲੀਗਲ ਕੁਐਸਚਨ ਤੁਸੀਂ ਕਰ ਸਕਦੇ ਦੱਸਿਆ ਉਹਨਾਂ ਬਿਆਨਾਂ ਵਿੱਚ ਦੱਸਿਆ ਬੜਾ ਕੁਝ ਮੈਂ ਤੁਹਾਨੂੰ ਜ਼ਰੂਰ ਕਰੋ ਨਹੀਂ ਇਹ ਨਹੀਂ ਪੁੱਛ ਸਕਦੇ ਕਿਉਂ ਮਿਲੀ ਆਨਰੇਬਲ ਹਾਈ ਕੋਰਟ ਦਾ ਕੰਮ ਹੈ ਮੇਰਾ ਕੰਮ ਤੁਸੀਂ ਵਕੀਲ ਜੇ ਤੁਸੀਂ ਉਹਦੇ ਮੈਂ ਪਟੀਸ਼ਨ ਦਾਇਰ ਕੀਤੀ ਕਿਸੇ ਹੋਰ ਨੇ ਕੀਤੀ ਮੈਂ ਆਰਡਰ ਲਿਆ ਹਾਂਜੀ ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਿਹਾ ਇੱਥੇ ਕੋਈ ਮਰਡਰ ਵੀ ਹੋ ਸਕਦਾ ਜੇ ਤਾਂ ਹੀ ਆਇਆ ਪਰ ਤੁਹਾਨੂੰ ਪਤਾ ਹੋਏਗਾ ਨਾ ਵੀ ਕਿਉਂ ਮਿਲੀ ਹੈ ਕਾਰਨ ਤਾਂ ਇਹਨਾਂ ਦੱਸ ਸਕਦੇ ਨਾ
ਵੀ ਜੇ ਨਾਬਾਲਗ ਨੂੰ ਜਿਹੜੀ ਮਿਲੀ ਆ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ। ਪਹਿਲੀ ਗੱਲ ਸੁਣ ਲਓ ਕਿ ਉਹਨਾਂ ਕਿਉਂ ਦਿੱਤੀ ਆ, ਕਿਵੇਂ ਦਿੱਤੀ ਆ, ਕਿਹੜਾ ਕਾਨੂੰਨ ਹੈਗਾ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ, ਆਪਾਂ ਤੁਹਾਨੂੰ ਉਹ ਪੁੱਛਣਦੇ ਆ। ਆਨਰੇਬਲ ਹਾਈ ਕੋਰਟ ਦਾ ਪਤਾ, ਆਨਰੇਬਲ ਹਾਈ ਕੋਰਟ ਕੋ ਪਾਵਰ ਨੇ ਭਾਵੇਂ 5 ਸਾਲ ਦੇ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ। ਕਿਹੜੀ ਧਾਰਾ ਕਿ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ, ਆਪਾਂ ਤੁਹਾਨੂੰ ਉਹ ਪੁੱਛਿਆ ਤੁਹਾਨੂੰ ਆਪਾਂ 482 ਤਲੇ ਸਿਰਫ ਪ੍ਰੋਟੈਕਸ਼ਨ ਪੁਲਿਸ ਪ੍ਰੋਟੈਕਸ਼ਨ ਆਪਾਂ ਮੰਗਦੇ ਆ ਨਾਬਾਲਗ ਨੂੰ ਮਿਲ ਸਕਦੀ, ਉਹਦੇ ਵਿਆਹ ਤੇ ਮਿਲਦੀ ਹੈ, ਮਿਲੀ ਹੋਈ ਆ, ਮਿਲਦੀ ਨਹੀਂ, ਮਿਲ ਨਹੀਂ ਸਕਦੀ, ਮਿਲੀ ਹੋਈ ਆ, ਮਿਲੀ ਹੋਈ ਆ, ਮੈਂ ਦੁਬਾਰਾ ਕਹਾਂਗਾ ਮਿਲੀ ਹੋਈ ਆ। ਕੁੜੀ ਦਾ ਮੈਡੀਕਲ ਹੋ ਰਿਹਾ, ਹਾਂਜੀ ਸਾਰੇ ਗਏ ਵੀ ਕੁੜੀ ਦਾ ਮਾਂ ਪਿਓ ਹੋਰ ਉਹਨਾਂ ਸਾਰੇ ਬਾਹਰ ਕੱਢਦਾ ਗਿਆ, ਕੁੜੀ ਦਾ ਮਾਂ ਪਿਓ ਸਾਰਾ ਗਿਆ, ਨਹੀਂ ਪਹਿਲੇ ਅੰਦਰ ਨਹੀਂ ਜਾਣ ਦਿੱਤਾ, ਤੁਹਾਨੂੰ ਅੰਦਰ ਭੇਜਿਆ ਤੇ ਤੁਸੀਂ ਅੰਦਰ ਗਏ ਜੇ ਬਗਵਾ ਕੇ ਸਾਰਿਆਂ ਨੂੰ ਬਾਹਰ ਕੱਢੀ ਜਾਂਦੇ। ਬਿਲਕੁਲ ਠੀਕ ਆ, ਮੈਨੂੰ ਉਹਨੇ ਪੁੱਛਿਆ ਡਾਕਟਰ ਸਾਹਿਬ ਨੇ, ਹਾਂਜੀ ਵੀ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਹਾਂ, ਮੈਂ ਕੁੜੀ ਦੀ ਮਰਜ਼ੀ ਨਾਲ, ਹਾਂਜੀ ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ, ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ। ਕਮਿਸ਼ਨਰੇਟ ਪੁਲਿਸ ਨੇ ਇੱਕ ਬੜੇ ਬੈਂਕ ਚੈੱਕ ਧੋਖਾਧੜੀ ਸਿੰਡੀਕੇਟ ਕਾ ਪਰਦਾਫਾਸ਼ ਕਰਤੇ ਹੋਏ 3 ਰਾਜਿਓ ਸੇ 5 ਲੋਗੋ ਕੋ ਗ੍ਰਿਫਤਾਰ ਕੀਆ ਹੈ। ਇਹ ਸੰਗਠਿਤ ਸਿੰਡੀਕੇਟ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼, ਪੱਛਮ ਬੰਗਾਲ ਔਰ ਕਰਨਾਟਕ ਸਹਿਤ ਵਿਭਿੰਨ ਰਾਜਿਓ ਮੇ ਸਕ੍ਰਿਯ ਥਾ ਔਰ ਬੈਂਕਿੰਗ ਧੋਖਾਧੜੀ ਕੇ ਮਾਮਲੇ ਕੋ ਅੰਜਾਮ ਦੇ ਰਹਾ ਥਾ। ਤੋ ਵਹੀਂ ਪੁਲਿਸ ਜਾਂਚ ਮੇ ਸਿੰਡੀਕੇਟ ਦੁਆਰਾ 61 ਬੜੇ ਘੋਟਾਲੋ ਕੋ ਅੰਜਾਮ ਦੀਏ ਜਾਣੇ ਕਾ ਪਤਾ ਚਲਾ ਹੈ। ਇਨ ਘੋਟਾਲੋ ਮੇ ਲਿਪਤ ਆਰੋਪੀਓ ਕੇ 19 ਬੈਂਕ ਖਾਤੋਂ ਕੋ ਫ੍ਰੀਜ਼ ਕਰ ਦਿਆ ਗਿਆ ਹੈ। ਵਹੀਂ ਪੁਲਿਸ ਨੇ ਉਨਕੇ ਪਾਸ ਸੇ 44 ਏਟੀਐਮ ਕਾਰਡ, 17 ਚੈੱਕਬੁੱਕ ਔਰ ਛੇੜਛਾੜ ਕਰਨੇ ਵਾਲੇ ਉਪਕਰਨ ਵੀ ਜ਼ਬਤ ਕੀਏ ਹੈ, ਜਿਨਕਾ ਇਸਤੇਮਾਲ ਯੇ ਲੋਕ ਫਰਜ਼ੀ ਲੇਨ ਦੇਨ ਔਰ ਧੋਖਾਧੜੀ ਕੇ ਲੀਏ ਕਰਤੇ ਥੇ। ਵਹੀਂ ਪੁਲਿਸ ਕੇ ਅਨੁਸਾਰ ਕਿ ਸਿੰਡੀਕੇਟ ਬੈਂਕੋ ਸੇ ਚੈੱਕ ਚੋਰੀ ਕਰ ਯਾ ਫਰਜ਼ੀ ਚੈੱਕ ਬਣਾ ਕਰ ਉਨਕਾ ਦੁਰਉਪਯੋਗ ਕਰਤੇ ਥੇ। ਇਸ ਨੈਟਵਰਕ ਕਾ ਵਿਸਤਾਰ ਕਈ ਰਾਜਿਓ ਮੇ ਫੈਲਾ ਹੁਆ ਥਾ, ਜਿਸ ਸੇ ਇੱਕ ਚੁਣੌਤੀਪੂਰਨ ਜਾਂਚ ਕਾ ਹਿੱਸਾ ਬਣ ਗਿਆ ਥਾ। ਪੁਲਿਸ ਅਬ ਇਸ ਸਿੰਡੀਕੇਟ ਕੇ ਅਨਿਆ ਸਦਸਿਓ ਕੀ ਤਲਾਸ਼ ਕਰ ਰਹੀ ਹੈ ਔਰ ਆਗੇ ਕੀ ਕਾਰਵਾਈ ਮੇ ਜੁਟੀ ਹੋਈ ਹੈ। ਵੀ ਪੁਲਿਸ ਅਧਿਕਾਰੀ ਨੇ ਬਤਾਇਆ ਕਿ ਗ੍ਰਿਫਤਾਰ ਕੀਏ ਗਏ ਸਭੀ ਆਰੋਪੀਓ ਸੇ ਪੁੱਛਤਾਛ ਜਾਰੀ ਹੈ ਔਰ ਜਲਦੀ ਇਸ ਗਿਰੋਹ ਕੇ ਅਨਿਆ ਸਦਸਿਓ ਕੋ ਵੀ ਗ੍ਰਿਫਤਾਰ ਕੀਆ ਜਾ ਸਕਤਾ ਹੈ। ਇਸ ਕਾਰਵਾਈ ਕੇ ਬਾਅਦ ਵਿਭਿੰਨ ਰਾਜਿਓ ਕੀ ਪੁਲਿਸ ਵੀ ਸਤਰਕ ਹੋ ਗਈ ਹੈ ਔਰ ਬੈਂਕ ਧੋਖਾਧੜੀ ਕੇ ਅਨਿਆ ਮਾਮਲੋ ਕੀ ਜਾਂਚ ਤੇਜ਼ ਕਰ ਦੀ ਗਈ ਹੈ। ਇਸ ਕਾਰਵਾਈ ਕੋ ਭਵਿਸ਼ਯ ਮੇ ਹੋਣੇ ਵਾਲੇ ਵਿੱਤੀ ਅਪਰਾਧੋਂ ਕੋ ਰੋਕਣ ਕੇ ਲਈ ਇੱਕ ਮਹੱਤਵਪੂਰਨ ਕਦਮ ਮਾਨਾ ਜਾ ਰਹਾ ਹੈ। 5 ਵਿਅਕਤੀ ਗ੍ਰਿਫਤਾਰ ਕੀਤੇ, ਇੱਕ ਅੰਮ੍ਰਿਤਸਰ ਤੋਂ, ਇੱਕ ਅਬੋਹਰ ਤੋਂ, 3 ਜਿਹੜੇ ਹੈ ਉਹ ਜੰਮੂ। ਇਹ ਬੇਸਿਕਲੀ ਵਾਈਟ ਕਾਲਰ ਕੰਮ ਕਰਦੇ ਰੂਟੀਨ। ਜਦ ਵੀ ਕੋਈ ਵਾਰਦਾਤ ਜਿਹੜੀ ਮੈਂ ਤੁਹਾਨੂੰ ਬਰੀਫ ਕਰਨੀ ਹੁੰਦੀ ਹੈ ਤੇ ਏਰੀਆ, ਪਲੇਸ, ਟਾਈਮ ਡਿਸਾਈਡ ਕਰਕੇ ਇਕੱਠੇ ਬੈਂਕ ਚੈੱਕ ਫਰੋਡ ਕਰਦੇ ਸੀਗੇ। 2023-24 'ਚ 61 ਵਾਰਦਾਤਾਂ ਕਰ ਚੁੱਕੇ, 61 ਕਾਫੀਆਂ 'ਚ ਪਰਚੇ ਵੀ ਦਰਜ ਅਤੇ ਕਾਫੀ ਸਟੇਟ 'ਚ ਇਹ ਐਕਟਿਵ ਸੀਗੇ, ਜਿਵੇਂ ਪੰਜਾਬ ਹੋ ਗਿਆ, ਚੰਡੀਗੜ੍ਹ, ਬਿਹਾਰ, HP, ਹਿਮਾਚਲ ਪ੍ਰਦੇਸ਼, ਵੈਸਟ ਬੰਗਾਲ ਅਤੇ UP। ਮੋਡਸ ਓਪਰੈਂਡੀ ਇਹ ਹੈ ਕਿ ਜਦ ਵੀ ਤੁਸੀਂ ਬੈਂਕ 'ਚ ਆਓ ਕੋਈ ਚੈੱਕ ਲੈ ਕੇ ਅਤੇ ਤੁਸੀਂ ਡਰੋਪ ਬਾਕਸ 'ਚ ਪਾ ਦਿੰਦੇ। ਡਰੋਪ ਬਾਕਸ 'ਚ ਇਹਨਾਂ ਨੇ ਚੈੱਕ ਹੋ ਗਏ ਜੀ 10-12, ਹੁਣ ਕੈਸ਼ੀਅਰ ਚੈੱਕ ਨਹੀਂ ਦਿੰਦਾ, ਡਰੋਪ ਬਾਕਸ ਤਾਂ ਸ਼ਾਮ ਨੂੰ ਆਫ ਟਾਈਮ ਜਦ ਪਬਲਿਕ ਡੀਲਿੰਗ ਦਾ ਟਾਈਮ ਖਤਮ ਹੋ ਜਾਂਦਾ ਤਾਂ ਚੈੱਕ ਨਿਕਲਦਾ। ਡਰੋਪ ਬਾਕਸ ਚੈੱਕ ਚਲਾ ਗਿਆ ਜੀ, 25 ਦੀ ਚੈੱਕ ਹੋ ਗਈ। ਇਹਨਾਂ ਨੇ ਦੋ ਬੰਦਿਆਂ ਨੇ ਜਾਣਾ ਕਿ ਜੀ ਆਪਾਂ ਇੱਕ ਚੈੱਕ ਫਲਾਣੇ ਫਲਾਣੇ ਦਾ ਚੈੱਕ ਪਾਇਆ ਸੀ ਅਤੇ ਸਾਨੂੰ ਅਮਾਊਂਟ ਯਾਦ ਨਹੀਂ ਹੈ, ਤੂੰ ਆਪਾਂ ਪਾਣਾ ਸੀ। ਜਿਹੜਾ ਵੀ PN ਹੈ ਇੰਚਾਰਜ ਹੈ ਉਹਨਾਂ ਨੂੰ ਦਿਖਾ ਦਿੰਦੇ ਕਿ ਜੀ 25 ਚੈੱਕ ਹੈ। ਕਰਦੇ ਕਰਦੇ ਇਹ ਚੈੱਕ 'ਚ ਨਾਂ ਅਤੇ ਅਮਾਊਂਟ ਉਹ ਦੇਖ ਲਈਏ ਜੀ ਚਲੇ ਗਏ। ਫਿਰ ਥੋੜ੍ਹੀ ਦੇਰ ਬਾਅਦ ਦੋ ਹੋਰ ਬੰਦੇ ਜਾਂਦੇ ਨੇ, ਚੈੱਕ ਦਾ ਅਮਾਊਂਟ ਅਤੇ ਨਾਂ ਤਾਂ ਪਤਾ ਹੁੰਦਾ। ਉਹ ਕਹਿੰਦੇ ਜੀ ਆਪਾਂ ਚੈੱਕ ਲਾਇਆ ਸੀ, ਉਹ ਆਪਾਂ ਚੈੱਕ ਨੂੰ ਨਾ ਲਾਂਗੇ। ਠੀਕ ਹੈ ਜੀ, ਉਹ ਚੈੱਕ ਨਿਕਾਲ, ਕਹਿੰਦੇ ਕਿੰਨਾ ਅਮਾਊਂਟ ਸੀਗਾ, ਇੰਨਾ ਅਮਾਊਂਟ ਸੀਗਾ, ਕਿਉਂਕਿ ਪਹਿਲੇ ਉਹ ਦੇਖ ਚੁੱਕੇ ਕਿਸ ਨਾਂ 'ਤੇ ਸੀਗਾ, ਫਲਾਣੇ ਨਾਂ 'ਤੇ ਸੀਗਾ, ਫਲਾਣੇ ਬੈਂਕ 'ਤੇ ਸੀਗਾ।
ਉਹਨੇ ਗੱਲ ਕੇ ਚੈੱਕ ਉਸ ਚੈੱਕ 'ਚ ਫਿਰ ਟੈਂਪਰਿੰਗ ਕਰਕੇ ਆਪਣਾ ਨਾਮ ਭਰ ਕੇ ਕੰਸਰਨ ਬ੍ਰਾਂਚ ਜਾ ਕੇ ਉਹ ਚੁੱਕ ਲਾ ਉਹਨੇ ਦੀ ਇਹ ਕੋਈ 10-15 ਦਿਨ ਤੋਂ ਚੱਲ ਰਿਹਾ ਸੀ ਓਪਰੇਸ਼ਨ ਤਿੰਨ ਬੰਦੇ ਜੰਮੂ ਤੋਂ ਫੜ ਕੇ ਲੈ ਕੇ ਆਏ 44 ATMs 17 ਚੈੱਕ ਬੁੱਕਸ ਅਤੇ 18 ਅਕਾਊਂਟਸ ਇਹਨਾਂ ਦੇ ਫਰੀਜ਼ ਕਰਾਏ ਜਿਹੜੇ ਅਕਾਊਂਟਸ ਹੈ 18 ਇਹਨਾਂ ਦੇ ਆਪਣੇ ਉਹਦੇ 'ਚ ਕੋਈ 5-5.5 crore ਰੁਪਇਆ ਜਿਹੜਾ ਹੈ ਲੋਕਾਂ ਦਾ ਜਿਹੜਾ ਠੱਗਿਆ ਹੋਇਆ ਉਹ ਮੌਜੂਦ ਹੈ ਉਹ ਆਪਾਂ ਫਰੀਜ਼ ਕਰਾਤਾ ਅਤੇ ਕੰਸਰਨਡ ਜਿਹੜੇ ਲੋਕ ਇਹਨਾਂ ਨਾਲ ਠੱਗੀ ਬੱਝੀ ਹੈ ਉਹਨਾਂ ਨੂੰ ਵਾਪਸ ਕਰਦੇ ਇੱਕ ਟੂਲਸ ਇਹਦੇ ਵਿੱਚ ਤੁਸੀਂ ਵੀਡੀਓਜ਼ ਪ੍ਰੋਵਾਈਡ ਕੀਤੀ ਟੂਲਸ ਦੀ ਗੱਲ ਕੀਤੀ ਗਈ ਜਿਹੜੇ ਪੈਨਸਲਸ ਕਲਰ ਪੈਨਸਲ ਹੋ ਗਏ ਇੰਕ ਹੋ ਗਏ ਕਲਰ ਪੈਨਸਲ ਹੋ ਗਏ ਇੰਕ ਹੋ ਗਏ ਨਾਮ ਤਾਂ ਚੇਂਜ ਕਰਨਾ ਪੈਂਦਾ ਨਾ ਨਾ ਚੇਂਜ ਕਰ ਫੋਟੋ ਹੋਏ ਨਾਲ ਕਲਰ ਪੈਨਸਲ ਜੀ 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 ਇਹਨਾਂ ਦੀ ਸ਼ੁਰੂਆਤ ਕੋਈ ਹਾਂ ਤਿੰਨ ਨਹੀਂ ਜਲੰਧਰ ਦੇ ਆਰੋਪੀ ਨਹੀਂ ਤਿੰਨ ਪਰਚੇ ਜਿਹੜੇ ਹਨ ਜਲੰਧਰ ਇਹਨਾਂ ਦੀ ਸ਼ੁਰੂਆਤ ਪਹਿਲਾਂ ਦੀ ਹੈ ਸ਼ੁਰੂਆਤ ਜੰਮੂ ਤੋਂ ਸ਼ੁਰੂਆਤ ਦੋ ਤਿੰਨ ਬੰਦੇ ਸ਼ਾਇਦ ਹੋਰ ਹੋਣੇ ਲੇਕਿਨ ਮੇਨ ਬੰਦੇ ਜਿਹੜੇ ਅਰੈਸਟ ਕਰ ਇਹਨਾਂ ਦਾ ਮੇਨ ਆਪਰੇਟਰ ਕੌਣ ਸੀਗਾ ਸਾਰੇ ਮੇਨ ਆਪਰੇਟਰ ਸੀਗੇ ਸਾਰੇ ਬਰਾਬਰ ਇੱਕ ਬੰਦੇ ਦਾ ਦਿਮਾਗ ਜਿਹੜਾ ਜ਼ਿਆਦਾ ਲੱਗਦਾ ਸੀਗਾ ਉਹ ਦਿੱਤਾ ਸੀ ਨਹੀਂ ਲਗਾਉਣਾ ਸੀ ਆਪਾਂ ਦੇ ਕੇ ਗਏ ਅਮਾਊਂਟ ਪੁੱਛਦੇ ਸੀਗੇ ਅਮਾਊਂਟ ਤੇ ਨਾਮ ਤੇ ਨਾਮ ਦੱਸਦਾ ਚੈੱਕ ਨਹੀਂ ਏਜੰਸੀ ਉਹਨਾਂ ਦੇ ਸੰਪਰਕ ਚ ਉਹਨਾਂ ਨੂੰ ਪਤਾ ਹੋ ਜਾਏ ਥੈਂਕ ਯੂ ਬੈਂਕ ਵਾਲੇ ਨੂੰ ਨੋਮੀਨੇਟ ਕੀਤਾ ਹੈਗਾ ਜਿਵੇਂ ਨਹੀਂ ਜੀ ਨਹੀਂ ਬੈਂਕ ਨੇ ਨਹੀਂ ਕਿਉਂਕਿ ਜਿਸ ਨਹੀਂ ਕੀਤਾ ਜੀ ਬੈਂਕ ਜਲੰਧਰ ਕੇ ਸੈਂਟਰਲ ਖੇਤਰ ਸਥਿਤ ਸ਼ਹੀਦ ਊਧਮ ਸਿੰਘ ਪਾਰਕ ਮੇ ਉਸ ਸਮੇਂ ਅਫਰਾ ਤਫਰੀ ਕਾ ਮਾਹੌਲ ਬਣ ਗਿਆ ਜਬ ਏਕ ਕੇ ਬਾਅਦ ਏਕ 8 ਸਾਂਪੋ ਕੇ ਜੋੜੇ ਪਕੜੇ ਗਏ ਤੋ ਵਹੀਂ ਇਸ ਘਟਨਾ ਕੇ ਦੌਰਾਨ ਏਕ ਸਾਂਪ ਨੇ ਸਾਂਪ ਪਕੜਨੇ ਵਾਲੇ ਸਪੇਰੇ ਕੋ ਵੀ ਕਾਟ ਲਿਆ ਜਿਸ ਸੇ ਸਥਿਤੀ ਔਰ ਵੀ ਤਨਾਵਪੂਰਨ ਹੋ ਗਈ ਵਹੀਂ ਇਲਾਕਾ ਵਾਸੀ ਬੌਬੀ ਲੂਥਰਾ ਔਰ ਗੁਰਬਖਸ਼ ਲਾਲ ਨੇ ਬਤਾਇਆ ਕਿ ਸੁਬਹ ਕੀ ਸੈਰ ਕਰਨੇ ਵਾਲੋਂ ਨੇ ਸਭਸੇ ਪਹਿਲੀ ਇਨ ਸਾਂਪੋ ਕੇ ਬਾਰੇ ਮੇਂ ਜਾਣਕਾਰੀ ਦੀ ਜਿਸਕੇ ਬਾਅਦ ਏਕ ਏਕ ਕਰ ਕੁੱਲ 8 ਸਾਂਪੋ ਕੇ ਜੋੜੋਂ ਕੋ ਕਾਬੂ ਕੀਆ ਗਿਆ ਵੀ ਉਹਨਾਂ ਨੇ ਕਿਹਾ ਕਿ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ ਸਪੇਰਾ ਰਾਜਕੁਮਾਰ ਜੋਗੀ ਨੇ ਬਤਾਇਆ ਕਿ ਸਾਂਪੂ ਕਾ ਜ਼ਹਿਰ ਸਰੀਰ ਮੇਂ ਧੀਰੇ ਧੀਰੇ ਚੜ੍ਹਦਾ ਹੈ ਜੈਸੇ ਹੀ ਸਾਂਪ ਨੇ ਉਹਨੇ ਕਾਟਾ ਉਹਨਾਂ ਨੇ ਤੁਰੰਤ ਆਪਣੇ ਪਾਸ ਮੌਜੂਦ ਜੜੀ ਬੂਟੀ ਔਰ ਮਨਕਾ ਕਾ ਇਸਤੇਮਾਲ ਕਰ ਲਿਆ ਜਿਸਸੇ ਉਨਕੀ ਜਾਨ ਬਚ ਗਈ ਵੀ ਉਹਨਾਂ ਨੇ ਕਿਹਾ ਕਿ ਜੜੀ ਬੂਟੀ ਔਰ ਮਨਕਾ ਕੀ ਉਪਾਏ ਸੇ ਜ਼ਹਿਰ ਕਾ ਅਸਰ ਕਮ ਹੋਤਾ ਹੈ ਔਰ ਇਹ ਉਨਕੇ ਲਈ ਜੀਵਨ ਦਾਇਨੀ ਸਾਬਿਤ ਹੋਈ ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ ਇਹ ਸਵੇਰੇ ਜਦੋਂ ਮੈਂ 6:30-7 ਵਜੇ ਦੇ ਵਿੱਚ ਸੈਰ ਕਰਨ ਆਇਆ ਤੇ ਮੈਨੂੰ ਜਦੋਂ 8:30 ਵਜੇ ਮਾਲੀ ਇੱਥੇ ਕੰਮ ਕਰਨ ਵਾਲੇ ਜਿਹੜੇ ਉਹ ਆਏ ਸੀਗੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਭਾਅ ਜੀ ਕੱਲ ਇੱਥੇ ਸੱਪ ਦੇਖਿਆ ਆਪਾਂ ਤੇ ਉਹ ਸੱਪ ਇਧਰੋਂ ਨਿਕਲ ਗਏ ਤੇ ਜਿਹੜਾ ਕੇਲੇ ਦੇ ਬੂਟੇ ਦੇ ਵੱਲ ਗਿਆ
ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹਦੀ ਕੰਪਲੇਂਟ ਪ੍ਰਧਾਨ ਨੂੰ ਕੀਤੀ ਇੱਥੋਂ ਦੇ, ਉਹ ਕਹਿੰਦੇ ਉਹਨਾਂ ਨੇ ਕਹਿ ਦਿੱਤਾ ਸਾਗਰ ਜੀ ਨੂੰ। ਅਤੇ ਉਹ ਫਿਰ ਮੈਂ ਜਦੋਂ ਆਪਣੇ ਘਰ ਗਿਆ ਅਤੇ ਮੈਂ ਘਰ ਜਾ ਕੇ ਸਭ ਨਾਲ ਪਹਿਲਾਂ ਆਪਣੇ ਗਰੁੱਪ ਜੋ ਸਾਡੇ ਸੁਸਾਇਟੀ ਦਾ ਬਣਿਆ ਉਹਦੇ ਵਿੱਚ ਇੱਕ ਮੈਸੇਜ ਪਾਇਆ ਕਿ ਕੋਈ ਵੀ ਪਾਰਕ ਨਾ ਜਾਵੇ, ਪਾਰਕ 'ਚ ਸੱਪ ਵੇਖਿਆ ਗਿਆ, ਜਿੰਨਾ ਚਿਰ ਸੱਪ ਫੜਿਆ ਨਹੀਂ ਜਾਂਦਾ ਕੋਈ ਵੀ ਨਾ ਜਾਵੇ। ਉਸ ਤੋਂ ਬਾਅਦ ਅਸੀਂ ਕੰਟੈਕਟ ਕੀਤਾ ਜੀ ਸਪੇਰੇ ਨਾਲ, ਕਿਸੇ ਨਾਲ ਸਪੇਰਿਆਂ ਨੂੰ ਬੁਲਾਇਆ। ਜਦੋਂ ਆਪਾਂ ਸਪੇਰਿਆਂ ਨੂੰ ਉੱਥੇ ਬੁਲਾਇਆ ਅਤੇ ਆ ਕੇ ਜਦੋਂ ਉਹਨਾਂ ਨੇ ਸੱਪ ਜਦੋਂ ਆਪਣਾ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ, ਉਹਦੇ ਵਿੱਚੋਂ ਅਜੇ 10 ਕਦਮ ਆਪਾਂ ਗਏ ਅਤੇ ਸੱਪਾਂ ਦਾ ਬਹੁਤ 6 ਕੁ ਫੁੱਟ ਸੱਪ ਦਾ ਜੋੜਾ ਉਹ ਨਿਕਲਿਆ, ਇੱਕ ਫਨੀਅਰ ਸੱਪ ਸੀ ਅਤੇ ਇੱਕ ਸੱਪਣੀ। ਜਿੱਦਾਂ ਜਿੱਦਾਂ ਆਪਾਂ ਅੱਗੇ ਜਾਂਦੇ ਰਹੇ ਹਾਂ ਅਤੇ ਸੱਪ ਨਿਕਲਦੇ ਰਹੇ ਜੀ, ਅਤੇ ਸੱਪ ਮਤਲਬ ਇਸ ਪਾਰਕ 'ਚੋਂ ਅੱਜ ਟੋਟਲ 8 ਸੱਪ ਨਿਕਲੇ ਨੇ। ਹੋਰ ਵੀ ਲੱਗਦੇ ਨੇ ਜੀ? ਸਾਨੂੰ ਹੋਰ ਲੱਗਦਾ ਜੀ, ਕਿਉਂਕਿ ਆਪਾਂ ਅਜੇ ਤੱਕ ਕਿਉਂਕਿ ਘਾਹ ਬੜੀ ਬੜੀ ਉੱਚੀ ਹੋਈ ਹੋਈ ਹੈ, ਉਹ ਘਾਹ ਆਪਾਂ ਕਟਵਾਵਾਂਗੇ। 2-4 ਦਿਨਾਂ ਤੱਕ ਇਹਨਾਂ ਨੂੰ ਫਿਰ ਆਪਾਂ ਬੁਲਾਵਾਂਗੇ, ਬੁਲਾ ਕੇ ਆਪਾਂ ਫਿਰ ਇੱਕ ਵਾਰ ਝਾਤੀ ਮਰਵਾਵਾਂਗੇ ਇਹਨਾਂ ਕੋ, ਕਿ ਜੇ ਕੋਈ ਕੋਈ ਬੱਚਾ ਰਹਿ ਵੀ ਗਿਆ ਕੋਈ ਤਾਂ ਉਹ ਵੀ ਨਿਕਲ ਜਾਏ। ਸੱਪਾਂ ਨੇ ਕਿਸੇ ਨੂੰ ਦੱਸਿਆ ਵੀ? ਹਾਂਜੀ ਹਾਂਜੀ, ਜਿਹੜੇ ਸਪੇਰੇ ਆਏ ਸੀਗੇ ਫੜਨ ਲਈ, ਉਹ ਜਦੋਂ ਉਹ ਫੜ ਰਹੇ ਸੀ ਤਾਂ ਇੱਕ ਸੱਪ ਨੇ ਇੱਕ ਸਪੇਰੇ ਨੂੰ ਡੰਗ ਮਾਰਿਆ ਅਤੇ ਉਹਨਾਂ ਨੇ ਉਹਨਾਂ ਕੋਲ ਆਪਣੇ ਮਣਕੇ ਸੀਗਾ, ਉਹਨਾਂ ਨੇ ਉਸ ਮਣਕੇ ਨਾਲ ਆਪਣਾ ਇਲਾਜ ਕੀਤਾ, ਸਾਡੇ ਸਾਹਮਣੇ ਕੀਤਾ। ਅਤੇ ਇਸ ਕਰਕੇ ਆਪਾਂ ਸਾਡੀ ਇਹ ਗੁਜ਼ਾਰਿਸ਼ ਹੈਗੀ ਸਾਰਿਆਂ ਵਾਲੇ ਜਿਹੜੇ ਜਿਹੜੇ ਇਸ ਪਾਰਕ 'ਚ ਆਉਂਦੇ ਪਏ ਨੇ, ਹਜੇ 10 ਦਿਨ ਇਹ ਪਾਰਕ 'ਚ ਨਾ ਆਉਣ ਜੇ, ਕਿਉਂਕਿ ਇੱਥੇ ਹਜੇ ਆਪਾਂ ਕਲੀਅਰੈਂਸ ਨਹੀਂ ਦਿੱਤੀ ਗਈ। ਹਜੇ ਇੱਕ ਵਾਰੀ ਆਪਾਂ ਇਹਨੂੰ ਫਿਰ ਇੱਕ ਵਾਰੀ ਕਲੀਨ ਕਰਨਾ। ਇਹ ਤਾਂ ਵੈਸੇ ਤਾਂ ਸਾਨੂੰ ਕੱਲ੍ਹ ਹੀ ਪਤਾ ਲੱਗਾ ਕਿ ਇੱਥੇ ਸੱਪ ਹੈਗੇ ਸੀਗੇ, ਪਹਿਲਾਂ ਕੁੱਤੇ ਮਰ ਗਏ ਸੀਗੇ ਜੀ ਇੱਥੇ, 2-3 ਮਹੀਨੇ ਪਹਿਲਾਂ ਕੁੱਤੇ ਇੱਕ ਦਿਨ 'ਚ 5-5, 6-6 ਕੁੱਤੇ ਮਰ ਰਹੇ ਸੀ ਅਤੇ 20 ਕੁੱਤੇ ਮਰ ਗਏ ਜੀ। ਆਪਾਂ ਸਮਝਿਆ ਕਿ ਬਿਮਾਰੀ ਲੱਗੀ, ਤਦ ਗਰਮੀ ਨਾਲ ਮਰ ਗਏ ਉਹਨਾਂ ਨੇ, ਗਰਮੀ ਨਾਲ। ਲੇਕਿਨ ਅੱਜ ਸਾਨੂੰ ਡਾਊਟ ਹੁੰਦਾ ਕਿ ਇਹ ਸੱਪਾਂ ਨੇ ਉਹਨਾਂ ਨੂੰ ਮਾਰਿਆ। ਇਹ 7:30 ਵਜੇ ਫੋਨ ਆਇਆ ਮੁੰਡੇ ਸਾਡੇ ਦਾ ਜਿਹੜੇ ਸੈਲ ਕਰਨ ਆਉਂਦੇ, ਵੀ ਇੱਦਾਂ ਇੱਦਾਂ ਨਾ ਬਾਲਦੀਨ ਨੇ ਕੱਲ੍ਹ ਸੱਪ ਦੇਖਿਆ ਇੱਥੇ। ਉਸ ਤੋਂ ਬਾਅਦ ਅਸੀਂ ਨਾਲ ਹੀ ਫਟਾਫਟ ਸਾਰੇ ਇਕੱਠੇ ਹੋ ਗਏ, ਇਕੱਠੇ ਹੋਣ ਤੋਂ ਬਾਅਦ ਗਰੁੱਪ 'ਚ ਪਾ ਦਿੱਤਾ ਗਿਆ ਵੀ ਕੋਈ ਵੀ ਪਰਚ ਨਾ ਆਵੇ, ਪਹਿਲੇ ਅਸੀਂ ਸਪੇਰੇ ਬੁਲਾਵਾਂਗੇ, ਉਹ ਦੇਖਣਗੇ ਆ ਕੇ ਅਤੇ ਚੈੱਕ ਕਰਦੇ ਵੀ ਸੱਪ ਹੈਗੇ ਨਹੀਂ ਹੈਗੇ। ਜਦੋਂ ਸਪੇਰੇ ਮੰਗਾਏ, ਪਹਿਲੇ 1 ਸੱਪ 2 ਸੱਪ 3 ਸੱਪ ਜੋੜੇ ਫੜੇ ਸਾਰੇ ਚੰਬੜੇ ਆਪਸ ਵਿੱਚ, 8 ਜੋੜੇ 4 ਜੋੜੇ ਫੜੇ ਜੀ, 8 ਸੱਪ ਔਰ 7-7, 8-8 ਫੁੱਟ ਦੇ ਸੱਪ ਵੱਡੇ ਫੱਟ ਸਾਰੇ ਫਨੀਅਰ। ਹਾਂਜੀ, ਨਹੀਂ ਦੱਸਿਆ ਉਹਨੂੰ, ਥੋੜ੍ਹਾ ਦੱਸਿਆ ਨੇ ਜਿਹੜਾ ਸਵੇਰਾ ਸੀ, ਬਾਕੀ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਅਸੀਂ ਇਕਦਮ ਹਰਕਤ 'ਚ ਆ ਗਏ ਸਾਰਿਆਂ ਨੇ। ਆ ਹਰਕਤ 'ਚ ਆਉਣ ਤੋਂ ਬਾਅਦ ਗਰੁੱਪ 'ਚ ਪਾ ਦਿੱਤਾ ਤਾਂ ਕਿ ਸਾਰੇ ਜਿੰਨੀ ਵੀ ਲੋਕ ਇੱਥੇ ਜਿਹੜੇ ਆਏ ਉਹ ਸਭ ਬੰਜਰ ਨੇ ਬੱਚੇ ਪੁੱਤੇ ਸਾਰੇ ਬਾਹਰ ਕੱਢਤੇ ਸੀ। ਕਿੱਦਾਂ 8 ਉਹ ਲੱਗਦਾ ਇੰਨਾ ਵੱਡਾ ਪਾਰਕ ਹੋਰ ਵੀ ਹੋ ਸਕਦੇ ਜੀ? ਅਪੀਲ ਲੋਕਾਂ ਨੂੰ ਇਹੀ ਕਰਨਾ ਚਾਹੁੰਦੇ ਵੀ ਹਾਲੇ 7-10 ਦਿਨ ਇੱਥੇ ਨਾ ਪਾਰਕ 'ਚ ਆਓ, ਪਹਿਲੇ ਪ੍ਰੋਪਰ ਚੈੱਕ ਕਰਵਾ ਲਈਏ ਕਿ ਸਪੇਰੇ ਨੂੰ ਅਸੀਂ 1 ਹਫ਼ਤੇ ਬਾਅਦ ਫਿਰ ਬੁਲਾਉਣਾ ਤਾਂ ਕਿ ਫਿਰ ਉਹ ਦੇਖਣ ਆ ਗਏ। ਅਤੇ ਜਿਹੜੇ ਇਹ ਸੱਪ ਫੜੇ ਇਹ ਬਿਆਸ ਦਰਿਆ ਛੱਡਣ ਚੱਲੇ ਆ ਤਾਂ ਕਿ ਇਹ ਇੱਧਰ ਉੱਧਰ ਨਾ ਛੱਡ ਦੇਣਗੇ। ਮੇਰਾ ਨਾਮ ਰਾਜਕੁਮਾਰ ਜੋਗੀ ਹੈ ਜੀ। ਮੈਨੂੰ 11 ਵਜੇ ਫੋਨ ਆਇਆ ਸੀਗਾ ਜੀ। ਹਾਂਜੀ, 11 ਫੋਨ ਆਇਆ ਸੀ, ਮੈਂ ਘੰਟੇ 12 ਵਜੇ ਮੈਂ ਆ ਗਿਆ ਸੀਗਾ। ਅੱਛਾ ਜੀ, ਹਾਂਜੀ। ਕਿੰਨੇ ਫੜੇ ਗਏ ਨੇ? 8 ਸੱਪ ਫੜੇ ਗਏ ਨੇ ਇੱਥੇ ਜੀ। ਕੀ ਹੈ ਜੋੜੇ ਹੈ? ਜੋੜੇ ਹੀ ਹੈ। ਕਿਹੜੀ ਨਸਲ ਦੇ ਹੈ? ਇਹ ਆਪਣੇ ਕਾਮਨ ਕਰੈਟ ਹੈ ਜੋੜਾ, ਜੋੜਾ ਹੀ ਫਨੀਅਰ ਹੈ ਅਤੇ ਜੋੜਾ ਆਪਣੇ ਘੋੜ ਪਛਾੜ ਹੈ, ਕੋਡੀਆਂ ਵਾਲੇ ਸੱਪ। ਅੱਛਾ, ਹਾਂਜੀ। ਇਹ ਕਿਹਦੇ ਦੱਸਦੇ ਨੇ ਤੇ ਕੀ ਇਹਨਾਂ ਦੇ ਉਸੇ ਦਾ ਵੀ ਬੰਦੇ ਦੀ
ਨਹੀਂ ਇਹ ਜ਼ਹਿਰ ਚੜ੍ਹਦਾ ਹੌਲੀ ਹੌਲੀ, ਇਹ ਜ਼ਹਿਰ ਸਰਕਲ ਚੜ੍ਹਦਾ ਹੌਲੀ ਹੌਲੀ, ਖੂਨ ਦੇ ਬਲੱਡ ਦੇ ਜ਼ਹਿਰ ਜਾਂਦਾ ਇਹਦਾ। ਇਹ ਜਦ ਡੰਗ ਮਾਰਦੇ ਦੰਦ ਬੜੇ ਬਰੀਕ ਹੁੰਦੇ ਸੀ, ਬੇਰੀ ਕੰਡੇ ਵਾਂਗ ਦੰਦ ਹੁੰਦੇ ਨੇ, ਇਹ ਡੰਗ ਮਾਰਦੇ ਪਲਟ ਜਾਂਦਾ ਸੱਪ, ਇਹਦਾ ਛਾਲਾ ਫੁੱਟ ਜਾਂਦਾ ਜ਼ਹਿਰ ਦਾ ਇਹਦਾ। ਇਹ ਸੱਪ ਇੱਕ ਕੋਮਨ ਕਰੈਟ ਹੈ ਜੋੜਾ, ਕੋਮਨ ਕਰੈਟ ਜਿਹਨੂੰ ਕੋਮਨ ਕਰੈਟ ਕਹਿੰਦੇ ਆ, ਮੰਜੇ ਚੜ੍ਹਿਆ ਸੱਪ ਇਹ। ਕਿੰਨੇ ਫੁੱਟ ਦੇ ਹੈਗੇ ਆ? ਇਹ ਫੁੱਟ ਦੇ ਹੈਗੇ ਆਪਣੇ, ਪੰਜ ਪੰਜ ਛੇ ਛੇ ਫੁੱਟ ਦੇ ਹੈਗੇ ਜੀ। ਹਾਂਜੀ, ਅੱਠ ਹਾਂਜੀ ਲੱਗਦੇ ਨੇ ਸੱਪ। ਹੋਰ ਬਾਕੀ ਧਰਤੀ ਇਹਨਾਂ ਦੀ ਹੈ ਜੀ, ਧਰਤੀ ਹੁਣ ਮੌਸਮ ਇਹਨਾਂ ਦਾ ਨਿਕਲਦਾ ਮੌਸਮ ਇਹਨੂੰ। ਆਮ ਆਦਮੀ ਪਾਰਟੀ ਕੇ ਸੀਨੀਅਰ ਨੇਤਾ ਮਨੀਸ਼ ਸਿਸੋਦੀਆ ਅੰਮ੍ਰਿਤਸਰ ਕੇ ਅੰਤਰਰਾਸ਼ਟਰੀ ਏਅਰਪੋਰਟ ਪਰ ਪਹੁੰਚੇ, ਜਹਾਂ ਉਨਕਾ ਸਵਾਗਤ ਕਰਨੇ ਕੇ ਲੀਏ ਪੰਜਾਬ ਕੇ ਕੈਬਿਨੇਟ ਮੰਤਰੀ ਔਰ ਅੰਮ੍ਰਿਤਸਰ ਕੇ ਵਿਧਾਇਕ ਪਹੁੰਚੇ। ਇਸ ਦੌਰਾਨ ਮੀਡੀਆ ਸੇ ਬਾਤਚੀਤ ਕਰਤੇ ਹੋਏ ਮਨੀਸ਼ ਸਿਸੋਦੀਆ ਨੇ ਕਿਹਾ ਕਿ ਜਬ ਵੇ ਜੇਲ੍ਹ ਮੇਂ ਥੇ ਤੋ ਵੀ ਪੰਜਾਬ ਕੇ ਲੋਗੋਂ ਕੋ ਬਹੁਤ ਯਾਦ ਕਰਤੇ ਥੇ, ਵਹੀਂ ਉਨ੍ਹੋਂਨੇ ਕਿਹਾ ਕਿ ਵੇ ਟੀ ਵੀ ਪਰ ਦੇਖ ਕਰ ਆਪਣੀ ਪੰਜਾਬ ਕੀ ਟੀਮ ਕੋ ਪੰਜਾਬ ਕੇ ਲੋਗੋਂ ਕੋ ਬਹੁਤ ਯਾਦ ਕਰਤੇ ਥੇ। ਉਨ੍ਹੋਂਨੇ ਕਿਹਾ ਕਿ ਮੁਝੇ ਗਰਵ ਹੈ ਕਿ ਪੰਜਾਬ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਅਗਵਾਈ ਮੇਂ ਪੰਜਾਬ ਸਰਕਾਰ ਪੰਜਾਬ ਮੇਂ ਬਹੁਤ ਅੱਛਾ ਕਾਰਯ ਕਰ ਰਹੀ ਹੈ। ਵਹੀਂ ਉਨ੍ਹੋਂਨੇ ਕਿਹਾ ਕਿ ਜਬ ਵੇ ਜੇਲ੍ਹ ਮੇਂ ਥੇ ਤੋ ਉੱਪਰ ਵਾਲੇ ਸੇ ਦੁਆ ਕਰਤੀ ਥੀ ਕਿ ਭਾਰਤੀਯ ਜਨਤਾ ਪਾਰਟੀ ਕੀ ਔਰ ਸੇ ਕਿਸ ਤਰ੍ਹਾਂ ਸੇ ਕੂਟਨੀਤੀ ਕੀ ਜਾ ਰਹੀ ਹੈ। ਉਨ੍ਹੋਂਨੇ ਕਿਹਾ ਕਿ ਦੋ ਚੀਜ਼ ਵੀ ਕਾਮ ਆਏਗੀ, ਇੱਕ ਉੱਪਰ ਵਾਲੀ ਸੇ ਕੀ ਗਈ ਦੁਆ ਔਰ ਦੇਸ਼ ਕਾ ਸੰਵਿਧਾਨ। ਉਨ੍ਹੋਂਨੇ ਕਿਹਾ ਕਿ ਪਰਮਾਤਮਾ ਨੇ ਕਿਰਪਾ ਕੀ ਔਰ ਮੁਝੇ ਵੀ ਬਾਹਰ ਨਿਕਾਲਾ। ਵਹੀਂ ਉਨ੍ਹੋਂਨੇ ਕਿਹਾ ਕਿ ਜਬ ਵੇ ਜੇਲ੍ਹ ਮੇਂ ਥੇ ਤੋ ਅੰਦਰ ਹੀ ਅੰਦਰ ਅਰਦਾਸ ਕਰਤੇ ਹੈ ਕਿ ਜਬ ਵੇ ਜੇਲ੍ਹ ਸੇ ਬਾਹਰ ਆਏਂਗੇ ਤੋ ਵੇ ਸ਼੍ਰੀ ਦਰਬਾਰ ਸਾਹਿਬ ਮੇਂ ਮੱਥਾ ਟੇਕਣੇ ਜ਼ਰੂਰ ਜਾਏਂਗੇ। ਅੰਮ੍ਰਿਤਸਰ ਸੇ ਹਲਚਲ ਕੀ ਜੀ ਸੁਨੀਲ ਖੋਸਲਾ ਕੀ ਰਿਪੋਰਟ। ਮੈਂ ਜਬ ਜੇਲ੍ਹ ਮੇਂ ਥਾ ਤੋ ਪੰਜਾਬ ਕੇ ਲੋਗੋਂ ਕੋ ਬਹੁਤ ਯਾਦ ਕਰਤਾ ਥਾ, ਟੀ ਵੀ ਪੇ ਦੇਖ ਕੇ ਆਪਣੀ ਪੰਜਾਬ ਕੀ ਟੀਮ ਕੋ ਪੰਜਾਬ ਕੇ ਲੋਗੋਂ ਕੋ ਬਹੁਤ ਮਿਸ ਕਰਤਾ ਥਾ ਔਰ ਇਨ ਸਭ ਕੋ ਐਕਸ਼ਨ ਮੇਂ ਦੇਖ ਕੇ ਖੁਸ਼ ਵੀ ਹੋਤਾ ਥਾ, ਯੇ ਲੋਗ ਪੰਜਾਬ ਕੇ ਲੀਏ ਇਤਨਾ ਕਾਮ ਕਰ ਰਹੇ ਹੈਂ। ਮੁਝੇ ਗਰਵ ਹੈ ਕਿ ਪੰਜਾਬ ਕੀ ਸਰਕਾਰ ਮਾਨ ਸਾਹਿਬ ਕੇ ਨੇਤ੍ਰਤਵ ਮੇਂ ਔਰ ਪੂਰੀ ਪੰਜਾਬ ਕੀ ਆਮ ਆਦਮੀ ਪਾਰਟੀ ਕੀ ਟੀਮ ਕੇ ਨੇਤ੍ਰਤਵ ਮੇਂ ਬਹੁਤ ਸ਼ਾਨਦਾਰ ਕਾਮ ਕਰ ਰਹੀ ਹੈ। ਮੈਂ ਜਬ ਜੇਲ੍ਹ ਮੇਂ ਥਾ ਤੋ ਉੱਪਰ ਵਾਲੇ ਸੇ ਦੁਆ ਕਰਤਾ ਥਾ ਕਿ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਕਿ ਕੁਚੱਕ ਰਚ ਰਹੀ ਹੈ ਉਸਮੇਂ ਦੋ ਚੀਜ਼ੇ ਕਾਮ ਆਏਂਗੀ, ਭਗਵਾਨ ਕੀ ਕਿਰਪਾ, ਉੱਪਰ ਵਾਲੇ ਕੀ ਕਿਰਪਾ ਔਰ ਦੇਸ਼ ਕਾ ਸੰਵਿਧਾਨ। ਮੁਝੇ ਬਹੁਤ ਖੁਸ਼ੀ ਹੈ ਕਿ ਉੱਪਰ ਵਾਲੇ ਨੇ ਕਿਰਪਾ ਕੀ ਔਰ ਮੁਝੇ ਵੀ ਬਾਹਰ ਨਿਕਾਲਾ, ਅਰਵਿੰਦ ਕੇਜਰੀਵਾਲ ਜੀ ਵੀ ਅਬ ਜਲਦੀ ਬਾਹਰ ਆਏਂਗੇ ਔਰ ਦੇਸ਼ ਕੇ ਸੰਵਿਧਾਨ ਕੀ ਤਾਕਤ, ਹਰ ਆਦਮੀ ਕੀ ਜੋ ਤਾਕਤ ਹੈ ਉਸਕੀ ਬਦੌਲਤ ਇਨਕੇ ਸਾਜਿਸ਼ੋਂ ਕਾ ਇਨਕੀ ਸਾਜਿਸ਼ਾਂ ਨਾਕਾਮ ਹੋਈ ਔਰ ਮੈਂ ਬਾਹਰ ਆਇਆ। ਤੋ ਜਿਸ ਵਕਤ ਮੈਂ ਅੰਦਰ ਥਾ ਤੋ ਮੈਨੇ ਵਹਾਂ ਸੇ ਅੰਦਰ ਹੀ ਅੰਦਰ ਬੈਠ ਕੇ ਆਪਣੀ ਜੇਲ੍ਹ ਸੇ ਬੈਠੇ ਬੈਠੇ ਦਰਬਾਰ ਸਾਹਿਬ ਕੇ ਲੀਏ ਪ੍ਰਣਾਮ ਕੀਆ ਥਾ, ਮਾਥਾ ਟੇਕਾ ਥਾ ਔਰ ਅਰਦਾਸ ਕੀ ਥੀ ਕਿ ਮੈਂ ਆਊਂਗਾ ਬਾਹਰ ਆ ਕੇ ਇੱਕ ਵਾਰ ਦਰਸ਼ਨ ਕਰਨ ਆਊਂਗਾ। ਤੋ ਮੇਰੀ ਅਭੀ ਇੱਛਾ ਥੀ ਔਰ ਮੈਂ ਉਨਕੇ ਚਰਨੋਂ ਮੈਂ ਉਨਕੇ ਦਰਵਾਜ਼ੇ ਪੇ ਅੱਜ ਮਾਥਾ ਟੇਕਣ ਕੇ ਆਇਆ ਹੂੰ। ਮਾਂ ਬੰਗਲਾ ਮੁਖੀ ਥਾਮ ਗੁਲਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਚਾਲਨ ਵੀ ਮਾਂ ਬੰਗਲਾ ਮੁਖੀ ਜੋ ਕਿ ਨਿਯਮਿਤ ਸੰਪੂਰਨ ਫਲਦਾਈ ਮਾਸਿਕ ਹਵਨ ਯੱਗ ਕਾ ਆਯੋਜਨ ਕੀਆ ਗਿਆ। ਸਰਵਪ੍ਰਥਮ ਬ੍ਰਹਮਣੂ ਦੁਆਰਾ ਸਭੀ ਮੁਖੀ ਜੁਜਮਨ ਉਸਦੀ ਵਿਧੀਵਤ ਛੋਟੋ ਪੁਜਾਰ ਪੂਜਨ, ਨਵਗ੍ਰਹਿ ਪੂਜਨ, ਪੰਚ ਪੁਜਾਰ ਪੂਜਨ ਉਪਰੰਤ ਹਵਨ ਯੱਗ ਮੇਂ ਆਹੁਤੀਆਂ ਡਰਵਾਈ ਗਈ। ਤੋ ਵਹੀਂ ਸਿੱਧ ਮਾਂ ਬੰਗਲਾ ਮੁਖੀ ਧਾਮ ਕੀ ਪ੍ਰੇਰਕ ਪ੍ਰਵਕਤਾ ਨਵਜੀਤ ਭਾਰਦਵਾਜ ਜੀ ਨੇ ਅਲੌਕਿਕ ਹਵਨ ਯੱਗ ਮੇਂ ਉਪਸਥਿਤ ਮਾਂ ਭਕਤੋਂ ਕੋ ਪਾਵਨ ਤਿਉਹਾਰ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਕੀ ਸ਼ੁਭਕਾਮਨਾਏ ਦਿੱਤੀ ਹੋਈ ਬਤਾਇਆ ਕਿ ਇਸ ਜਨਮਾਸ਼ਟਮੀ ਕੇ ਮਹਾਨ ਪਰਵ ਪਰ ਸ਼੍ਰੀ ਕ੍ਰਿਸ਼ਨ ਕੇ ਜੀਵਨ ਸੇ ਮਿਲਨੇ ਵਾਲਾ ਗਿਆਨ ਹੀ ਮਹਾਨ ਬ੍ਰਹਮ ਗਿਆਨ ਹੈ। ਉਨ੍ਹੋਂਨੇ ਕਿਹਾ ਕਿ ਯਦੀ ਹਮ ਇਸ ਗਿਆਨ ਕੋ ਆਪਣੇ ਜੀਵਨ ਮੇਂ ਉਤਾਰ ਲੇ ਤੋ ਵਾਸਤਵ ਮੇਂ ਸ਼੍ਰੀ ਕ੍ਰਿਸ਼ਨ ਕੇ ਉਪਦੇਸ਼ੋਂ ਕਾ ਔਰ ਉਨਕੇ ਦੁਆਰਾ ਪ੍ਰਦਾਨ ਕੀਏ ਗਏ ਮਹਾਨ ਬ੍ਰਹਮ ਗਿਆਨ ਕਾ ਹਮੇਂ ਫਲ ਮਿਲ ਜਾਏਗਾ ਔਰ ਹਮਾਰਾ ਜੀਵਨ ਸਫਲ ਹੋ ਜਾਏਗਾ। ਇਸ ਦੌਰਾਨ ਧਾਮ ਕੇ ਪ੍ਰੇਰਕ ਪ੍ਰਵਕਤਾ ਨਵਜੀਤ ਭਾਰਦਵਾਜ ਜੀ ਨੇ ਇਹ ਵੀ ਬਤਾਇਆ ਕਿ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਪਰਵ ਪਰ ਮੰਦਿਰ ਪਰਿਸਰ ਮੇਂ ਵਿਸ਼ੇਸ਼ ਰਾਸਲੀਲਾ ਕਾਰਯਕ੍ਰਮ 26 ਅਗਸਤ ਕੋ ਕਰਵਾਇਆ ਜਾ ਰਿਹਾ ਹੈ।
ਇਸ ਅਵਸਰ ਪਰ ਸ਼ਵੇਤਾ ਭਾਰਦਵਾਜ, ਪੂਨਮ ਪ੍ਰਭਾਕਰ, ਸਰੋਜ ਵਾਡਾ, ਰੂਪਾਲੀ ਅਮਰਜੀਤ ਸਿੰਘ, ਮਨਮੋਹਨ ਭੱਟੀ, ਰਾਕੇਸ਼ ਪ੍ਰਭਾਕਰ, ਨਵੀਨ ਕੁਮਾਰ, ਸੁਨੀਲ ਜੋਗੀ ਸਹਿਤ ਭਾਰੀ ਸੰਖਿਆ ਮੇਂ ਭਕਤਜਨ ਉਪਸਥਿਤ ਰਹੇ। ਵਹੀਂ ਹਵਨ ਯੱਗ ਉਪਰੰਤ ਵਿਸ਼ਾਲ ਲੰਗਰ ਭੰਡਾਰੇ ਕਾ ਆਯੋਜਨ ਵੀ ਕੀਆ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਰੇਂਦਰ ਬਾਵਾ ਕੀ ਰਿਪੋਰਟ। ਜੈ ਮਾਂ ਬਗਲਾ ਮੁਖੀ ਜੀ। ਮਾਂ ਬਗਲਾ ਮੁਖੀ ਧਾਮ ਜੋ ਕਿ ਗੁਲਮੋਹਰ ਸਿਟੀ ਲੰਮਾ ਪਿੰਡ ਚੌਂਕ ਦੇ ਨਜ਼ਦੀਕ ਸਥਿਤ ਜਲੰਧਰ 'ਚ ਮਾਂ ਦਾ ਭਵਯ ਮੰਦਰ ਜਿਹੜਾ ਵਿਰਾਜਮਾਨ ਹੈ, ਮਹਾਮਾਈ ਆਪ ਸਾਕਸ਼ਾਤ, ਔਰ ਇਹਦੇ ਇਸ ਸਿੱਧ ਸਥਾਨ ਦੇ ਵਿੱਚ ਹਰ ਵੀਰਵਾਰ ਨੂੰ ਮਹਾਮਾਈ ਬਗਲਾ ਮੁਖੀ ਜੀ ਦੇ ਨਿਮਿਤ ਨਿਸ਼ੁਲਕ ਹਵਨ ਯੱਗੇ ਦਾ ਆਯੋਜਨ ਕੀਤਾ ਜਾਂਦਾ। ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹਰ ਮਹੀਨੇ ਦੇ ਆਖਰੀ ਰਵੀਵਾਰ ਨੂੰ ਮਾਸਿਕ ਹਵਨ ਯੱਗੇ ਅਲੌਕਿਕ ਦਾ ਆਯੋਜਨ ਕੀਤਾ ਜਾਂਦਾ, ਜੋ ਕਿ ਅੱਜ 25 ਅਗਸਤ 2024 ਨੂੰ ਸੀ। ਮਹਾਮਾਈ ਦੇ ਭਗਤਾਂ ਨੇ ਦੂਰੋਂ ਦੂਰੋਂ ਆ ਕੇ ਪੂਰੇ ਪੰਜਾਬ ਤੋਂ, ਦਿੱਲੀਓਂ ਔਰ ਬਾਹਰੋਂ ਵੀ, ਹਰਿਆਣੇ ਤੋਂ ਵੀ ਸੰਗਤ ਨੇ, ਹਿਮਾਚਲ ਤੋਂ ਵੀ ਸੰਗਤ ਨੇ ਆ ਕੇ ਮਹਾਮਾਈ ਦੇ ਦਰਬਾਰ 'ਤੇ ਨਤਮਸਤਕ ਹੋਏ ਹੈ ਔਰ ਮਹਾਮਾਈ ਦੇ ਦਿਵਯ ਹਵਨ ਯੱਗੇ ਦੇ ਵਿੱਚ ਆਹੂਤੀਆਂ ਡਾਲ ਕੇ ਮਨ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਮਹਾਮਾਈ ਦੇ ਚਰਣਾਂ 'ਚ ਆਪਣੀਆਂ ਰੱਖੀਆਂ ਔਰ ਮਾਂ ਕੋਲੋਂ ਇਹ ਝੋਲੀ ਅੱਡ ਕੇ ਫਰਿਆਦ ਕੀਤੀ ਹੈ ਕਿ ਜਗਦੰਬਾ ਸਾਨੂੰ ਸੰਪੂਰਨ ਕਰੋ, ਪਰਿਪੂਰਨ ਕਰੋ, ਔਰ ਅਸੀਂ ਮਹਾਮਾਈ ਦੇ ਚਰਣਾਂ 'ਚ ਹੀ ਵਾਰੰਵਾਰ ਪ੍ਰਣਾਮ ਕਰਦੇ ਹੋਏ ਅਰਦਾਸ ਬੇਨਤੀ ਕਰਦੇ ਹਾਂ, ਜਗਦੰਬਾ ਆਪਣੇ ਭਗਤਾਂ ਦੇ ਉੱਤੇ ਇੱਦਾਂ ਹੀ ਆਸ਼ੀਰਵਾਦ ਬਣਾਏ ਰੱਖੋ ਅਤੇ ਤੁਹਾਡੇ ਦਰਬਾਰ 'ਤੇ ਇੱਦਾਂ ਹੀ ਮੇਲੇ ਲੱਗੇ ਰਹਿਣ ਔਰ ਸਾਰੇ ਭਗਤ ਪਰਿਪੂਰਨ ਹੋ ਕੇ ਜਾਣ। ਇਸ ਦੇ ਨਾਲ ਨਾਲ ਔਰ ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੋਮਵਾਰ ਨੂੰ 26 ਅਗਸਤ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਭਵਯ ਆਯੋਜਨ ਕੀਤਾ ਜਾ ਰਿਹਾ। ਸਾਡੀ ਕਰਵੰਧ ਪ੍ਰਾਰਥਨਾ ਹੈ ਸਾਰੇ ਸੇਵਾਦਾਰਾਂ ਨੂੰ ਔਰ ਮਾਂ ਭਗਤਾਂ ਨੂੰ ਕਿ ਉਹ ਪਹੁੰਚ ਕੇ ਮਹਾਮਾਈ ਦੇ ਦਰਬਾਰ 'ਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਜਿਹੜੀ ਰਾਸਲੀਲਾ ਵਿਸ਼ੇਸ਼ ਰੂਪ 'ਚ ਕਲਾਕਾਰ ਕਰਨ ਆ ਰਹੇ ਹੈ, ਉਹ ਆਓ, ਮਹਾਰਾਜ ਦਾ ਗੁਣਗਾਨ ਕਰੋ ਔਰ ਉਹਨਾਂ ਕੋਲੋਂ ਆਸ਼ੀਰਵਾਦ ਗ੍ਰਹਿਣ ਕਰੋ। ਰਾਤ 12 ਵਜੇ ਕਨ੍ਹੱਈਆ ਲਾਲ ਜੀ ਦੀ ਆਰਤੀ ਹੋਏਗੀ, ਉਸ ਤੋਂ ਉਪਰੰਤ ਜਿਹੜਾ ਕਾਰਜਕ੍ਰਮ ਸੰਪੂਰਨ ਹੋਏਗਾ। ਕੱਲ੍ਹ ਸ਼ਾਮ 26 ਅਗਸਤ ਸੋਮਵਾਰ ਸ਼ਾਮ 9 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਇਹ ਕਾਰਜਕ੍ਰਮ ਚੱਲੇਗਾ। ਆਪ ਸਾਰਿਆਂ ਨੂੰ ਕਰਵਤ ਪ੍ਰਾਰਥਨਾ ਹੈ ਕਿ ਪਹੁੰਚ ਕੇ ਇਸ ਕਾਰਜਕ੍ਰਮ ਦਾ ਆਨੰਦ ਲਓ ਔਰ ਮਹਾਰਾਜ ਕ੍ਰਿਸ਼ਨ ਜੀ ਦੀਆਂ ਜਿਹੜੀਆਂ ਵੀ ਦਿੱਤੀਆਂ ਗਈਆਂ ਸਾਡੇ ਲਈ ਉਹਨਾਂ ਦੇ ਸ਼ੁਭ ਆਸ਼ੀਸ਼ ਹੈ ਉਹਨੂੰ ਗ੍ਰਹਿਣ ਕਰੋ। ਕਸਤੂਰੀ ਸਲ ਸੇ ਬ੍ਰਹਮ ਆਚਾਰਿਆ ਸੁਸ਼ੀਤ ਆਰਿਆ ਨੇ ਮੰਤਰੋ ਕਾ ਉਚਾਰਨ ਕਰ ਅਹੁਦੀਆਂ ਡਲਵਾਈ ਔਰ ਯੱਗ ਕੋ ਸੰਪੰਨ ਕਰਵਾਇਆ। ਵਹੀ ਆਰਿਆ ਸਮਾਜ ਕੇ ਪ੍ਰਸਿੱਧ ਭਜਨ ਗਾਇਕ ਸੋਨੂ ਭਾਰਤੀ ਏਵਮ ਰਵੀ ਪੋਟਵਾਲ ਨੇ ਭਕਤੀਮੇ ਭਜਨੋ ਸੇ ਸ਼ਰਧਾਲੂਓਂ ਕੋ ਮੰਤਰ ਮੁਕਤ ਕੀਆ। ਵਹੀਂ ਚਾਰੇ ਸੁਸ਼ੀਲ ਆਰਿਆ ਨੇ ਕਿਹਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਏਕ ਆਦਰਸ਼ ਮਹਾਪੁਰਸ਼ ਥੇ, ਉਨਕੀ ਪਾਵਨ ਸਮ੍ਰਿਤੀ ਭਾਰਤੀ ਜਨ ਮਾਨਸ ਕੇ ਹਿਰਦੇ ਮੇਂ ਅਮਿਟ ਰੂਪ ਸੇ ਅੰਕਿਤ ਹੈ। ਵੇ ਇੱਕ ਮਹਾਨ ਯੋਧਾ, ਉੱਦਮੀ, ਮਹਾਨ ਨੀਤੀਜ੍ਞ, ਧਾਰਮਿਕ ਏਵਮ ਪ੍ਰਬੁੱਧ ਵਿਅਕਤੀ ਥੇ। ਇਸ ਦੌਰਾਨ ਮੰਚ ਕਾ ਸੰਚਾਲਨ ਆਰਿਆ ਸਮਾਜ ਕੇ ਮਹਾਸਚਿਵ ਹਰਸ਼ ਅਖੰਡਪਾਲ ਨੇ ਕੀਆ। ਆਰਿਆ ਸਮਾਜ ਕੇ ਪ੍ਰਧਾਨ ਰਣਜੀਤ ਤਾਰੇ ਨੇ ਆਏ ਹੋਏ ਸ਼ਰਧਾਲੂਓਂ ਕਾ ਧੰਨਵਾਦ ਕੀਆ। ਇਸ ਅਵਸਰ ਪਰ ਓਮ ਪ੍ਰਕਾਸ਼ ਮਹਿਤਾ, ਪੂਨਮ ਮਹਿਤਾ, ਵਿਜੇ ਚਾਵਲਾ, ਸੁਰਿੰਦਰ ਖੰਨਾ, ਰੀਵਾ ਖੰਨਾ, ਅਨਿਲ ਕੋਹਲੀ, ਤ੍ਰਿਪਤਾ ਚਾਵਲਾ, ਚੌਧਰੀ ਚੰਦ, ਪਵਨ ਮਹਾਜਨ, ਕੇਦਾਰਨਾਥ, ਜਸਵਿੰਦਰ ਕਵਾਲੀਅਰ, ਰਾਜਵੀਰ ਸਿੰਘ ਸਹਿਤ ਬੜੀ ਸੰਖਿਆ ਵਿੱਚ ਸ਼ਹਿਰ ਵਾਸੀਆਂ ਨੇ ਭਾਗ ਲਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਸਾਧਨ
ਜਲੰਧਰ ਕੇ ਵੈਸ਼ਨੋ ਮਾਤਾ ਮੰਦਿਰ ਰਾਮ ਗਲੀ ਸੈਦਾ ਗੇਟ ਮੇ ਸ਼ਰਮਾ ਪਰਿਵਾਰ ਕੀ ਵਾਰਸੀ ਪਰਿਵਾਰ ਮੇ ਨਈ ਖੁਸ਼ੀਆਂ ਆਨੇ ਸੇ ਮਾਂ ਕੇ ਧੰਨਵਾਦ ਸਵਰੂਪ ਸੰਕੀਰਤਨ ਕਾ ਆਯੋਜਨ ਕਰਵਾਇਆ ਗਿਆ। ਇਸ ਦੌਰਾਨ ਵੈਸ਼ਨੋ ਮਾਤਾ ਮੰਦਿਰ ਸੰਕੀਰਤਨ ਮੰਡੀ ਦੁਆਰਾ ਮਾਂ ਕੀ ਮਹਿਮਾ ਕਾ ਗੁਣਗਾਨ ਕੀਆ ਗਿਆ। ਇਸ ਅਵਸਰ ਪਰ ਸੰਕੀਰਤਨ ਮੰਡਲੀ ਕੇ ਅਧਿਅਕਸ਼ ਰਾਣੀ ਸ਼ਰਮਾ, ਲਿਟਨ ਅਕਬਰ, ਮੋਨਾ, ਮੀਨੂ, ਸੁਮਨ, ਵੀਤਾ, ਦਿਵਿਆ, ਲਤਾ, ਸੰਤੋਸ਼, ਨੀਰੂ, ਵੀਨਾ, ਸ਼ੋਭਾ, ਰੇਨੂ, ਮਨੂ, ਆਦਰਸ਼ ਕੇ ਜਵਾਹ ਸ਼ਰਮਾ ਪਰਿਵਾਰ ਸਹਿਤ ਬੜੀ ਸੰਖਿਆ ਮੇਂ ਮਾਂ ਭਕਤਜਨ ਉਪਸਥਿਤ ਰਹੀ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ।
ਡਾਕਟਰ ਅਮਰਜੀਤ ਗੋਇਲ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਪ੍ਰਭੂ ਚਰਨੋਂ ਮੇਂ ਵਿਲੀਨ ਹੋ ਗਏ ਹੈ। ਉਨਕੀ ਆਤਮਿਕ ਸ਼ਾਂਤੀ ਹੇਤੂ ਸ਼ਰਧਾਂਜਲੀ ਸਭਾ ਕਾ ਆਯੋਜਨ ਮਹਾਲਕਸ਼ਮੀ ਮੰਦਿਰ ਜੇਲ ਰੋਡ ਜਲੰਧਰ ਮੇਂ ਕੀਆ ਗਿਆ। ਇਸ ਦੌਰਾਨ ਅੰਮ੍ਰਿਤ ਬਾਣੀ ਕਾ ਪਾਠ ਕਰ ਸਵਰਗੀ ਡਾਕਟਰ ਅਮਰਜੀਤ ਗੋਇਲ ਕੀ ਆਤਮਿਕ ਸ਼ਾਂਤੀ ਹੇਤੂ ਪ੍ਰਾਰਥਨਾ ਕੀ ਗਈ। ਇਸ ਮੌਕੇ ਪਰ ਦੈਨਿਕ ਸਵੇਰਾ ਕੇ ਮੁੱਖ ਸੰਪਾਦਕ ਸ਼ੀਤਲ ਵਿੱਜ, ਪੂਰਵ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ, ਵਿਧਾਇਕ ਰਮਨ ਅਰੋੜਾ, ਵਿਧਾਇਕ ਮਹਿੰਦਰ ਭਗਤ, ਵਿਧਾਇਕ ਬਾਬਾ ਹੈਨਰੀ, ਪੂਰਵ ਵਿਧਾਇਕ ਰਜਿੰਦਰ ਬੇਰੀ, ਅਮਰਜੀਤ ਸਿੰਘ ਅਮਰੀ, ਬੰਟੀ ਨੀਲਕੰਠ, ਪਵਨ ਕੁਮਾਰ ਟੀਨੂ, ਜਗਦੀਸ਼ ਸਮਰਾਏ, ਬਲਰਾਜ ਠਾਕੁਰ, ਲਲਿਤ ਗੁਪਤਾ, ਹੈਪੀ ਚੋਪੜਾ, ਜਾਤ ਚੋਪੜਾ, ਜੌਨੀ ਮੋਬਾਈਲ, ਜੁਗਲ ਸਾਹਨੀ, ਗੋਲਡੀ ਸ਼ਰਮਾ, ਪ੍ਰਿੰਸ ਗਰੋਵਰ, ਰਿਸ਼ੀ ਅਰੋੜਾ, ਵਿਮਨ ਜੈਨ, ਪ੍ਰਵੀਨ ਮਹਾਜਨ, ਰੇਸ਼ਮ ਪਾਲ ਸਿੰਘ ਵ ਪਰਿਵਾਰਿਕ ਸਦੱਸਿਓ ਮੇਂ ਪਤਨੀ ਦੇਸ਼ ਗੋਇਲ, ਬੇਟਾ ਡਾਕਟਰ ਸੰਦੀਪ ਗੋਇਲ, ਡਾਕਟਰ ਸ਼ੈਲੀ, ਡਾਕਟਰ ਪੂਜਾ, ਡਾਕਟਰ ਤਰੁਣ ਅਗਰਵਾਲ, ਡਾਕਟਰ ਪਾਰੁਲ, ਡਾਕਟਰ ਰਾਮ ਰਤਨ ਗੋਇਲ, ਰਿਸ਼ਿਕ ਚਿਨਾਰ, ਵਿਦੂਸ਼ੀ ਧੈਰੇ, ਹਰਸ਼ਿਤਾ, ਰਿਦਿਤ ਸਹਿਤ ਸ਼ਹਿਰ ਕੇ ਰਾਜਨੀਤਿਕ, ਮੈਡੀਕਲ ਖੇਤਰ, ਵਪਾਰਿਕ ਔਰ ਧਾਰਮਿਕ ਖੇਤਰ ਸੇ ਜੁੜੇ ਲੋਕੋ ਨੇ ਪਹੁੰਚ ਕਰ ਸਵਰਗੀ ਡਾਕਟਰ ਅਮਰਜੀਤ ਗੋਇਲ ਕੋ ਭਾਵਭੀਨੀ ਸ਼ਰਧਾਂਜਲੀ ਭੇਟ ਕੀ। ਪਿਤਾ ਵਿਸ਼ਨੂੰ ਹੁੰਦੇ ਹੈ ਔਰ ਪਿਤਾ ਹੀ ਪੜਮ ਤਪ ਹੁੰਦੇ ਹੈ। ਆਜ ਸੁਰਗੇ ਆਦਰਣੀ ਡਾਕਟਰ ਅਮਰਜੀਤ ਗੋਇਲ ਸਾਹਿਬ ਹਮ ਸਭ ਕੇ ਬੀਚ ਰਹੀ ਹੈ। ਸਨ 1945 ਮੇਂ ਪਟਿਆਲਾ ਕੇ ਇੱਕ ਮਹਾਨ ਉਦਯੋਗਪਤੀ ਕੁਲਵੰਤ ਰਾਏ ਗੋਇਲ ਜੀ ਪਿਤਾ, ਧਰਮ ਪਤਨੀ ਅਰਥਾਤ ਮਾਂ ਚੰਪਾ ਰਾਣੀ ਗੋਇਲ ਜੀ ਕੇ ਕੋਖ ਸੇ ਐਸੇ ਉੱਜਵਲ ਸੰਸਕਾਰੀ ਸੰਤਾਨ ਜਨਮ ਲਈਏ ਜਿਨ੍ਹਾਂ ਆਪਣੀ ਸ਼ਾਂਤ ਸੁਭਾਵ ਔਰ ਪਰਮ ਨਿਸ਼ਠਾ ਸੇ ਮਿਹਨਤ ਸੇ ਨਾਮ ਰੋਸ਼ਨ ਕਰਕੇ ਜੋ ਅਭੀ ਬਹੁਤ ਆਪਣੇ ਸੁਣਾ ਵੈਸੇ ਹੀ ਉੱਜਵਲ ਸੰਸਕਾਰ ਵਾਲੇ ਸੰਤਾਨ ਜਨਮ ਲੈਂਦੇ ਹਨ। ਯਦਿ ਮਨੁੱਖ ਕਾ ਸੁਭਾਵ ਅੱਛਾ ਹੈ ਉਸਕੇ ਸਾਥ ਉਸਕਾ ਸਵਰਗ ਵੀ ਇਹੀ ਹੈ, ਸਭ ਕੁਛ ਇਹੀ ਹੈ। ਪ੍ਰਸੰਨਤਾ ਭਰੀ ਜੀਵਨ ਜੀ ਕਰਕੇ ਸ੍ਰੀਮਾਨ ਜੀ ਗਏ ਔਰ ਮਿੱਟੀ ਕੇ ਪੁਤਲੇ ਮਿੱਟੀ ਮੇਂ ਮਿਲ ਜਾਏਂਗੇ। ਜੋ ਕਰਮ ਯੋਗੀ ਹੈ ਕਰਮੋਂ ਸੇ ਯਾਦ ਆਏਂਗੇ। ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਮਰਜੀਤ ਗੋਇਲ ਜੀ ਜਿਹੜੇ ਕੁਛ ਦਿਨ ਹੋਏ ਸਾਡੇ ਕੋਲੋਂ ਸਦਾ ਲਈ ਵਿਛੜ ਗਏ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਫਿਰ ਕਹਿੰਦੇ ਨੇ ਆਵਤ ਕਿਨੇ ਨਾ ਰੱਖਿਆ ਜਾਵਤ ਕਿਉਂ ਰੱਖਿਆ ਜਾਏ। ਆਉਣ ਜਾਣ ਦਾ ਜਿਹੜਾ ਚੱਕਰ ਹੈ ਉਹਦੇ ਵਿੱਚ ਅਸੀਂ ਸਾਰੇ ਬਚੇ ਹੋਏ। ਅੱਜ ਅਸੀਂ ਡਾਕਟਰ ਅਮਰਜੀਤ ਗੋਇਲ ਜੀ ਜਿਹੜੇ ਸਾਡੇ ਕੋਲੋਂ ਸਦਾ ਲਈ ਵਿਛੜ ਗਏ ਉਹਨਾਂ ਬਾਰੇ ਬਹੁਤ ਕੁਛ ਚਾਚਾ ਜੀ ਨੇ ਤੁਹਾਨੂੰ ਦੱਸ ਦਿੱਤਾ। ਤੋ ਮੈਂ ਸਮਝਦਾ ਇਹ ਅਪਾਰ ਸਮੂਹ ਸਮਾਜ ਦੇ ਹਰ ਵਰਗ ਦੇ ਇਨਸਾਨ, ਚਾਹੇ ਉਹ ਡਾਕਟਰ ਸਾਹਿਬਾਨ ਹੋਣ, ਵਕੀਲ ਸਾਹਿਬਾਨ ਹੋਣ, ਇੰਡਸਟਰੀਲਿਸਟ ਹੋਣ, ਸਿਆਸਤਦਾਨ ਹੋਣ, ਵੱਡੀਆਂ ਵੱਡੀਆਂ ਮੇਰੇ ਵੀਰ ਸ਼ੀਤਲ ਵਿੱਚ ਜੀ ਸਤਿਕਾਰਯੋਗ ਬੈਠੇ ਹੈ, ਰੋੜਾ ਜੀ, ਹੋਰ ਬਹੁਤ ਪਤਵੰਤੇ ਸੱਜਣ, ਬਹੁਤ ਸੱਜਣ ਐਸੇ ਹੋਣਗੇ ਜਿਨ੍ਹਾਂ ਨੇ ਡਾਕਟਰ ਅਮਰਜੀਤ ਦੇ ਦਰਸ਼ਨ ਨਹੀਂ ਕੀਤੇ ਹੋਣਗੇ।
ਉਹਦੇ ਫਲਾਂ ਤੋਂ ਤਾਂ ਫੁੱਲਾਂ ਤੋਂ ਬੂਟੇ ਦੀ ਤਸੀਰ ਪਤਾ ਲੱਗਦੀ ਹੈ। ਇਹ ਡਾਕਟਰ ਸੰਦੀਪ ਗੋਇਲ ਨੇ ਇੱਕ ਐਸੀ ਖੁਸ਼ਬੂ ਖਿਲਾਰੀ ਜੇ ਤੋਂ ਸਾਨੂੰ ਪਤਾ ਲੱਗਦਾ ਵੀ ਕਿਹਨਾਂ ਕਾਰਨਾਂ ਕਰਕੇ ਉਹ ਧਨੀ ਸਨ ਜਿਹਨਾਂ ਦੀ ਯਾਦ ਦੇ ਵਿੱਚ ਅਸੀਂ ਇੰਨੇ ਭਾਰੀ ਖਰਚ ਇਕੱਠੇ ਹੋਏ ਹਾਂ। ਇਹ ਸਾਰਾ ਪਰਿਵਾਰ ਸਾਡੇ ਸਤਿਕਾਰਯੋਗ ਮਾਤਾ ਦੇਸ਼ ਗੋਇਲ ਜੀ, ਉਹਨਾਂ ਦੇ ਧਰਮ ਪਤਨੀ ਡਾਕਟਰ ਸੰਦੀਪ ਗੋਇਲ ਜੀ, ਇਹਨਾਂ ਦੇ ਮਿਸਿਜ਼ ਸਾਡੀ ਭੈਣ ਡਾਕਟਰ ਸ਼ੈਲੀ ਜੀ, ਉਹਨਾਂ ਦੀ ਬੇਟੀ ਡਾਕਟਰ ਪੂਜਾ ਔਰ ਦਮਾਦ ਤਰਨ ਅਗਰਵਾਲ ਜੀ, ਔਰ ਦੂਜੀ ਬੇਟੀ ਡਾਕਟਰ ਪੁਰਲ ਅਤੇ ਡਾਕਟਰ ਰਾਮ ਰਤਨ ਜੀ। ਇਹ ਸਾਰੇ ਪਰਿਵਾਰ ਨਾਲ ਸਿਆਣੇ ਕਿਹਾ ਕਰਦੇ ਆ, ਖੁਸ਼ੀ ਨੂੰ ਜਿੰਨਾ ਵੰਡੋ ਉੱਨੀ ਵੱਧਦੀ ਹੈ, ਦੁੱਖ ਨੂੰ ਜਿੰਨਾ ਵੰਡੋ ਉੱਨਾ ਘੱਟਦਾ ਹੈ। ਮੈਂ ਇੱਕ ਦੋ ਗੱਲਾਂ ਸਿਰਫ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਕਹਿ ਰਹੇ ਸਨ ਚਾਚਾ ਜੀ ਕਿ ਜਿਹੜਾ ਪਿਤਾ ਹੈ ਉਹ ਦੇਵਤਾ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਦੋਂ ਆਪਾਂ ਛੋਟੇ ਹੁੰਦੇ ਹਾਂ ਮੇਲਾ ਦਿਖਾਉਣ ਲਈ ਸਾਡਾ ਬਾਪ ਸਾਨੂੰ ਨਾਲ ਲੈ ਕੇ ਜਾਂਦਾ ਹੈ ਔਰ ਆਪਣੇ ਮੋਢਿਆਂ 'ਤੇ ਬਿਠਾਉਂਦਾ ਹੈ, ਮੋਢਿਆਂ 'ਤੇ ਬਿਠਾ ਕੇ ਸਾਨੂੰ ਆਪਣੇ ਸਿਰ ਤੋਂ ਵੀ ਉੱਚਾ ਕਰ ਦਿੰਦਾ ਹੈ। ਮਹੰਤ ਅਸ਼ੋਕ ਸ਼ਰਮਾ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਪ੍ਰਭੂ ਚਰਨੋਂ ਮੇਂ ਵਿਲੀਨ ਹੋ ਗਏ ਹੈ। ਉਨਕੀ ਆਤਮਿਕ ਸ਼ਾਂਤੀ ਹੇਤੂ ਸ਼ਰਧਾਂਜਲੀ ਸਭਾ ਕਾ ਆਯੋਜਨ ਸ਼੍ਰੀ ਦੇਵੀ ਤਲਾਬ ਮੰਦਿਰ ਸਥਿਤ ਸ਼੍ਰੀ ਰਾਮ ਹਰ ਮੇਂ ਕੀਆ ਗਿਆ। ਇਸ ਦੌਰਾਨ ਪੰਡਿਤ ਗੁਲਸ਼ਨ ਸ਼ਰਮਾ ਦੁਆਰਾ ਗੁਰੂ ਪੁਰਾਣ ਜੀ ਕੇ ਪਾਠ ਕਾ ਭੋਗ ਡਾਲਕਰ ਸਵਰਗੀ ਮਹੰਤ ਅਸ਼ੋਕ ਸ਼ਰਮਾ ਕੀ ਆਤਮਿਕ ਸ਼ਾਂਤੀ ਹੇਤੂ ਪ੍ਰਾਰਥਨਾ ਕੀ ਗਈ। ਇਸ ਮੌਕੇ ਪਰ ਦੈਨਿਕ ਸਵੇਰਾ ਕੇ ਮੁੱਖ ਸੰਪਾਦਕ ਸ਼ੀਤਲ ਵਿੱਜ, ਸ਼੍ਰੀ ਦੇਵੀ ਤਲਾਬ ਮੰਦਿਰ ਕੇ ਮਹਾਂਸਚਿਵ ਰਾਜੇਸ਼ ਵਿੱਜ, ਕੋਸ਼ਾਧਿਅਕਸ਼ ਪਵਿੰਦਰ ਪਹਿਲ, ਵਿਧਾਇਕ ਰਮਨ ਅਰੋੜਾ, ਵਿਧਾਇਕ ਬਾਬਾ ਹੈਂਡਰੀ, ਪੂਰਵ ਵਿਧਾਇਕ ਰਜਿੰਦਰ ਬੇਰੀ, ਭਜਨ ਗਾਇਕ ਪ੍ਰਦੀਪ ਪੁਜਾਰੀ, ਵਰਮ ਮਤਾਨ ਬਬਲੂ ਪੰਡਿਤ ਵ ਪਰਿਵਾਰਿਕ ਸਦੱਸਿਓ ਮੇਂ ਸੁਸ਼ਮਾ ਰਾਣੀ ਸ਼ਰਮਾ, ਲਵਲੀ ਸ਼ਰਮਾ, ਲਲਿਤ ਸ਼ਰਮਾ, ਰੀਤੂ ਸ਼ਰਮਾ, ਮੋਨੂ ਸ਼ਰਮਾ, ਮੰਨਤ ਸ਼ਰਮਾ, ਜੰਨਤ ਸ਼ਰਮਾ, ਸ਼ਰਮਾ ਪਰਿਵਾਰ, ਸੋਹਨਾ ਪਰਿਵਾਰ ਏਵਮ ਵਿਆਸ ਪਰਿਵਾਰ ਸਹਿਤ ਸ਼ਹਿਰ ਕੇ ਧਾਰਮਿਕ, ਵਪਾਰਿਕ, ਸਮਾਜਿਕ ਏਵਮ ਰਾਜਨੀਤਿਕ ਵਰਗ ਸੇ ਜੁੜੇ ਲੋਗੋਂ ਨੇ ਪਹੁੰਚ ਕਰ ਸਵਰਗੀ ਮਹੰਤ ਅਸ਼ੋਕ ਸ਼ਰਮਾ ਕੋ ਭਾਵਭਿੰਨੀ ਸ਼ਰਧਾਂਜਲੀ ਭੇਟ ਕੀ। ਬੋਲੋ ਜੀ, ਜਿਹਨੂੰ ਇੰਨੀਆਂ ਚੋਟਾਂ ਲੱਗਣ ਉਸ ਬੰਦੇ ਦੇ ਅੰਦਰ ਦ੍ਰਿੜਤਾ, ਇੱਕ ਵਿਸ਼ਵਾਸ ਔਰ ਰਮਨ ਸ਼ਿਵ ਮੰਦਰ ਜਿਨ੍ਹਾਂ ਨੇ ਬਣਾਇਆ, ਪੰਡਿਤ ਜੀ ਬੈਠੇ ਆ ਪਾਠ ਪੂਜਾ ਕਰਦੇ ਪਏ, ਅੰਦਰ ਕਿੰਨਾ ਕੁ ਉਹਨਾਂ ਦੇ ਮਤਲਬ ਕਿ ਦੁੱਖ ਹੋਏਗਾ। ਪ੍ਰੇਮੀ ਜੀ, ਉਹਨਾਂ ਨੇ ਆਪਣਾ ਦੁੱਖ ਜਿਹੜਾ ਪ੍ਰਗਟ ਨਹੀਂ ਕੀਤਾ, ਕਿਸੇ ਨੂੰ ਮਹਿਸੂਸ ਵੀ ਨਹੀਂ ਹੋਣ ਦਿੱਤਾ ਕਿ ਮੇਰੇ ਅੰਦਰ ਕਿੰਨਾ ਕਸ਼ਟ ਹੈ, ਕਿੰਨਾ ਦੁੱਖ ਹੈ। ਜਿਸ ਤਨ ਲਾਗੇ ਸੋਈ ਤਨ ਜਾਣੇ, ਜਾਣੇ ਕੌਣ ਪੀੜ ਬਣਾਏ। ਅੱਜ ਕੀ ਕਹਿੰਦੇ ਹੈ, ਅਸ਼ੋਕ ਸ਼ਰਮਾ ਜੀ ਚਲੇ ਗਏ। ਮੈਨੂੰ ਪ੍ਰੇਮੀ ਜੀ ਦੱਸੋ ਕਿੱਥੇ ਗਿਆ ਬੰਦਾ, ਕਿਹੜੇ ਸ਼ਾਸਤਰ 'ਚ ਲਿਖਿਆ ਕਿ ਬੰਦਾ ਮਰਦਾ ਹੈ? ਭਗਵਾਨ ਨੇ ਕਿਹਾ ਬੰਦਾ ਤਾਂ ਮਰਦਾ ਹੀ ਨਹੀਂ, ਸਰੀਰ ਨਾਸ਼ਵਾਨ ਹੈ, ਆਤਮਾ ਅਮਰ ਅਜਰ ਅਵਿਨਾਸ਼ੀ, ਆਤਮਾ ਦਾ ਅਸਲੀ ਨਾਮ ਕੀ? ਸਾਡੇ ਅੰਦਰ ਕਿਹੜੀ ਚੀਜ਼ ਕੰਮ ਕਰ ਰਹੀ ਹੈ, ਕਿਹੜੀ ਚੀਜ਼ ਜਾਣੀ, ਕਿਸੇ ਨੂੰ ਪਤਾ ਹੈ? ਇਹ ਗੁਰਬਾਣੀ ਵਿੱਚ ਸ਼ਬਦ ਲਿਖਿਆ, ਏਕਾ ਮਾਈ ਜੁਗਤ ਵਿਹਾਈ ਤਿੰਨ ਚੇਲੇ ਪਰਵਾਨੇ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਵੇ ਦੀਵਾਨ। ਸ਼ਬਦ ਤਾਂ ਪੜ੍ਹ ਲਿਆ, ਸ਼ਬਦ ਦੀ ਵਿਆਖਿਆ ਕੀ ਕਹਿੰਦੀ ਹੈ? ਏਕਾ ਮਾਈ ਕੌਣ ਹੈ? ਅਲੌਕਿਕ ਸ਼ਕਤੀ। ਉਸ ਅਲੌਕਿਕ ਸ਼ਕਤੀ ਕੋਲੋਂ ਕੁਛ ਅੰਸ਼ ਸ਼ਕਤੀ ਦੇ ਮਿਲਦੇ ਆ ਸੰਸਾਰ ਦੇ ਵਿੱਚ ਆਣ ਕੇ ਜਨਮ। ਮਾਂ ਬਾਪ ਕੀ ਕਹਿੰਦਾ? ਅਸ਼ੋਕ ਜੀ ਨੇ ਕੀ ਕਿਹਾ ਸੀ? ਮੇਰਾ ਪੁੱਤਰ, ਪੁੱਤਰ ਕਿੱਥੇ ਗਿਆ, ਕਿੱਥੇ ਪਹੁੰਚ ਗਿਆ, ਆਇਆ ਨਹੀਂ। ਅੱਜ ਅਰੋੜਾ ਸਾਹਿਬ ਉਹ ਦੋ ਹੱਥਾਂ ਉਹ
ਬਸ ਉਹ ਸਾਡੇ ਸਾਹਮਣੇ ਲੈ ਜਾਂਦੇ ਮੋਤੇ ਤੇ ਤੂੰ ਮੌਤ ਨਾ ਆਈ ਮਾਵਾਂ ਤੇ ਤੂੰ ਪੁੱਤਰ ਖਾ ਦੇ ਤੇ ਭੈਣਾਂ ਤੇ ਖਾ ਦੇ ਅਰ ਪੜੇ ਪੜੇ ਮਲਕਾਈ ਮਾਰੇ ਬੜੇ ਬੜੇ ਯੋਧਾ ਸਾਹਮਣੇ ਆ ਗਏ ਜਿਹੜੇ ਅਮਨ ਆਪਣੇ ਆਪ ਤੋਂ ਮੰਨਦੇ ਸੀਗੇ ਬੜੇ ਬੜੇ ਮਲਕਾਈ ਮਾਰੇ ਵਿੱਚ ਮਤਾ ਨਾ ਕੇ ਮਾਰੇ गतिविधियों पर एक नजर फिर से। अमृतसर में हत्या बेअदबी लूटपाट के अलग अलग मामलों में पुलिस ने मुस्तैदी दिखाते हुए 24 घंटों के भीतर आरोपियों को किया काबू। एक अन्य मामले में अज्ञात लोगों के खिलाफ मामला किया दर्ज। तरन तारण पुलिस ने 10 लाख रुपयों की फिरौती मांगने वाली एक व्यक्ति और लूटपाट करने वाली गिरोह के 2 सदस्यों को किया गिरफ्तार। एक पिस्तौल, कारतूस और चोरी की एक मोटरसाइकिल की बरामद। पगवाड़ा के मोहल्ला प्रेमपुरा में पुलिस नाकाबंदी के दौरान एक नौजवान पुलिस के साथ उलझा। पुलिस ने नौजवान पर मामला दर्ज कर उसके पास से एक कार, एक पिस्तौल, 6 जिंदा कारतूस और एक मैगजीन की बरामद। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।